जस टीवी देख रहे हो तुम, मैं के पी सिंह तुहाड़ा स्वागत करता। कहिंदे किसी भी देश का भविख उसकी सिक्ख्या तंत्र से टिकया हुंदा। जे देश की सिक्ख्या वधिया होवेगी उसका भविख वधिया होवेगा। जे मुल्क की सिक्ख्या दे विच कोई किंतु परंतु होवेगा तो फिर उसका मुल्क का सिक्ख्या तंत्र विगड़ जाएगा, समझ लो भविख विगड़ जाएगा। तो सिक्ख्या तंत्र दे विच आले एक अहम सवाल गुजरात तो शुरू होया। गुजरात के सिक्ख्या मंत्री ने एक नोटिफिकेशन जारी किया है, तो उस नोटिफिकेशन दे विच क्या क्या है कि यस सर नहीं चलेगा, प्रेजेंट सर नहीं चलेगा, हुण चलेगा जय हिंद जय भारत चलेगा। सवाल इत्थे आके नहीं रुकता है, सवाल इत्थे आके रुकता है कि जिस मुल्क दे विच वार वार गल की जाए कि गुजरात मॉडल लागू किया जाएगा, तो गुजरात तो एक खबर आती है तो पूरे देश की सिक्ख्या प्रणाली से सवाल उठने लाजमी ने। इस करके चर्चा कर रहे हैं कि यस सर वन देशभक्त ने अब बहस क्यों कर रहे हैं, जिस करके बहस कर रहे तो दस दिए, गुजरात के स्कूलों में विद्यार्थियों की हाजिरी लगाने लिए नियम बदले गए हैं। यस सर की बजाय जय हिंद, प्रेजेंस सर की बजाय जय भारत का फरमान है जोड़ा वो लागू होया। गुजरात के सिक्ख्या मंत्री भुपिंदर सिंह के हुक्मों तो बाद नोटिफिकेशन होया। बदले नियमों में देशभक्ति लिए बचपन तो ही बच्चों उत्साहित करना उद्देश दसया गया, मकसद दसया गया। पहली जमात तो बारहवीं तक के विद्यार्थियों लिए यह फैसला लागू होगा। मध्य प्रदेश में एक वक्री खबर हैगी, सकत्र के बार वंदे मातरम ना गाउण ते सियासत भग गई है। कहिंदे परंपरा सी वो परंपरा तोड़ती है कांग्रेस की नवीं सरकार ने। महीने की पहली तरीक नूं मंत्रालय च इकट्ठे हो वंदे मातरम का फैसला पहला तो लागू सीगा। शिवराज चौहान की सरकार वेले लागू होए फैसले ते सियासत पहला भी होंदी रही है ते हुण होर पक्की है। ते सियासत कहिंदी की है की है जय हिंद वाले मुद्दे ते पहला उस सुन लिए। ये गुलामी का असर जितना चिन्ह आस्ते आस्ते खत्म कर सकेंगे करना चाहिए। मैं तो कहता हूँ 1 जनवरी भी मानना नहीं, अंग्रेजी को जगह हिंदी करें ये ठीक है, इसमें कोई आपत्ति की बात नहीं। लेकिन उसको अगर देशभक्ति से कि इससे देशभक्ति बढ़ेगी तो ये मैं सुनता हूँ कि कोई आई वंडर इफ देर आर रीजंस व्हाई पीपल नीड टू कैरी देयर पेट्रियोटिज्म ऑन देयर स्लीव इफ यू आर कॉल्ड रिस्पॉन्ड बाय सेइंग नॉट जी जय भारत। आई मीन इट इज ominously close to some other slogans that have been used in the past. We all venerate our motherland, we are all patriotic, but I wonder if we need to constantly assert it as Jai Hind and Jai Bharat. What can be a better way for young students to start their day than saluting your motherland? Jai Hind is a salutation that inculcates patriotism in students and a sense of devotion to your motherland, and I think it's a great move. But Congress party has a problem with everything positive that the government does. ਸਿਆਸਤ ਹੋਣ ਲੱਗ ਪਈ ਹੈ। ਸਵਾਲ ਇਹ ਕੋਈ ਪੁੱਛਾ ਗਿਆ ਸੀ, ਸਵਾਲ ਅਸੀਂ ਇਹ ਪੁੱਛਾਂ ਕਿ ਨਵੇਂ ਸਾਲ ਮੌਕੇ ਭਾਰਤ ਨੂੰ ਅੱਗੇ ਵਧਾਉਣ ਲਈ ਕਿਹੜੀ ਭਗਤੀ ਦੀ ਜ਼ਰੂਰਤ ਹੈਗੀ ਹੈ, ਦੇਸ਼ ਭਗਤੀ ਦੀ ਗੱਲ ਕੀਤੀ ਜਾਂਦੀ ਹੈ, ਦੇਸ਼ ਭਗਤੀ ਲਈ ਕਿਹੜੀ ਸਿੱਖਿਆ ਦੇਣ ਦੀ ਜ਼ਰੂਰਤ ਹੈਗੀ ਹੈ, ਅਸੀਂ ਉੱਥੇ ਤੇ ਸਵਾਲ ਕਰਾਂਗੇ, ਬਹਿਸ ਕਰਾਂਗੇ। ਖਾਸ ਪੈਨਲ ਸਾਡੇ ਨਾਲ ਇੱਥੇ ਮੌਜੂਦ ਹੈ ਸਟੂਡੀਓ ਦੇ ਵਿੱਚ, ਉਹਨਾਂ ਤੁਹਾਡਾ ਤਾਰਫ ਕਰਾ ਰਹੇ ਹਾਂ। ਡਾਕਟਰ ਪੈਰਲਾ ਗਰਗ ਇਹ ਐਜੂਕੇਸ਼ਨਿਸਟ ਦੇ ਤੌਰ ਤੇ ਸਾਡੇ ਨਾਲ ਮੌਜੂਦ ਰਹਿਣਗੇ ਇੱਥੇ, ਸਿੱਖਿਆ ਮਾਹਰ ਨੇ ਅਤੇ ਵੈਸੇ ਸਿਹਤ ਸੇਵਾਵਾਂ ਦੇ ਵਿੱਚ ਵੀ ਇਹਨੇ ਚੰਗੀ ਪਕੜ ਹੈਗੀ ਕਿਉਂਕਿ ਉਸੇ ਮਹਿਕਮੇ ਤੋਂ ਰਿਟਾਇਰ ਹੋਏ ਨੇ, ਬਾਫਰੀ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਵਿੱਚ ਸਾਬਕਾ ਰਜਿਸਟਰ ਸਨ। ਡਾਕਟਰ ਗਰਗ ਤੁਹਾਡਾ ਬਹੁਤ ਸਵਾਗਤ ਹੈ। ਹਰਜੀਤ ਸਿੰਘ ਗਰੇਵਾਲ ਭਾਰਤੀ ਜਨਤਾ ਪਾਰਟੀ ਨੁਮਾਇੰਦੇ, ਉਹਨਾਂ ਨੇ ਹਜੇ ਆਉਣਾ, ਜਦੋਂ ਆ ਜਾਣਗੇ ਉਹਨਾਂ ਦਾ ਵੈਲਕਮ ਵੀ ਕਰਾਂਗੇ। ਕੁੰਵਰ ਉਦੇ ਸਿੰਘ ਰਾਠੌਰ ਕਾਂਗਰਸ ਦੇ ਬੁਲਾ ਰਹੇ ਨੇ, ਕੁੰਵਰ ਉਦੇ ਸਿੰਘ ਰਾਠੌਰ ਤੁਹਾਡਾ ਬਹੁਤ ਸਵਾਗਤ ਹੈ। ਇਹ ਮੱਧ ਪ੍ਰਦੇਸ਼ ਅਤੇ ਹੋਰ ਜਿਹੜੇ ਗੁਜਰਾਤ ਦੇ ਇਲਾਕਿਆਂ 'ਚ ਚੰਗੀ ਤਰ੍ਹਾਂ ਦੇਖ ਕੇ ਵੀ ਆਏ ਆ ਸਿਆਸਤ ਹੁੰਦੀ ਕਿਸ ਤਰੀਕੇ ਆ। ਪ੍ਰੋਫੈਸਰ ਮਨਜੀਤ ਸਿੰਘ ਸਮਾਜ ਸ਼ਾਸਤਰੀ ਦੇ ਤੌਰ 'ਤੇ ਸਾਡੇ ਮੌਜੂਦ ਰਹਿਣ ਕੇ ਸੋਸ਼ੋਲੋਜਿਸਟ ਨੇ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਵਿਜੇ ਭਾਰਦਵਾਜ ਅੰਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਦੇ ਨੁਮਾਇੰਦੇ ਤੌਰ 'ਤੇ ਸਾਡੇ ਇੱਥੇ ਮੌਜੂਦ ਨੇ। ਭਾਰਦਵਾਜ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਭਾਰਦਵਾਜ ਸਾਹਿਬ ਤੁਹਾਨੂੰ ਕਰਨਾ ਬਣਦਾ ਹੈਗਾ, ਭਾਰਦਵਾਜ ਸਾਹਿਬ ਜੈ ਹਿੰਦ ਵਾਲੀ ਹਾਜ਼ਰੀ ਹੈ ਜਿਹੜੀ ਤੁਹਾਨੂੰ ਕਬੂਲ ਹੈ? ਦੇਖੋ ਆਪਾਂ ਜਿਹੜਾ ਇਹ ਇਸ਼ੂ ਹੈ ਕਿਉਂ ਬਣ ਗਿਆ, ਪਹਿਲਾਂ ਇਹਦੇ ਉੱਤੇ ਥੋੜ੍ਹਾ ਜਿਹਾ ਜਿਹੜੀ ਮੇਰੀ ਆਪਣੀ ਸਮਝ ਹੈ, ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰ ਲੈਂਦਾ, ਦੱਸ ਦਿੰਦਾ। ਆਪਣੇ ਆਪਣੇ ਤਰੀਕੇ ਨਾਲ ਕਰਦੇ ਸਾਰੇ ਜਣੇ, ਨਵਾਂ ਸਾਲ ਤੁਹਾਨੂੰ ਕਬੂਲ ਹੈ ਨਾ?
ਨਹੀਂ ਸਾਨੂੰ ਕਬੂਲ ਨਹੀਂ ਹੈ, ਸਾਡਾ ਨਵਾਂ ਸਾਲ ਦਾ ਜਿਹੜਾ ਹੁੰਦਾ ਉਹ ਆਏਗਾ ਸਾਡਾ, ਹਜੇ ਜਿਹੜਾ ਆਪਣਾ ਵਿਕਰੀ ਸੰਬੰਧ ਦਾ ਹੁੰਦਾ ਉਹ ਜਿਹੜੇ ਆਏਗਾ ਉਹ ਤਾਂ ਹੋਏਗਾ, ਪਰ ਜੇ ਉਹਨਾਂ ਕਿਸੇ ਜੇ ਦੂਸਰਾ ਭਰਾ ਸਾਡਾ ਕੋਈ ਆਸੇ ਪਾਸੇ ਹੈ ਉਹ ਆਪਣਾ ਮਨਾ ਰਿਹਾ ਤੇ ਉਹ ਸਾਡੇ ਵਾਸਤੇ ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ, ਚਲੋ ਮੈਂ ਨਵੇਂ ਸਾਲ ਦੀ ਮੁਬਾਰਕਾਂ ਬਾਕੀਆਂ ਤੋਂ ਵੀ ਲੈਣੀਆਂ ਮੈਂ ਲੈ ਲੂੰਗਾ। ਹਾਂ ਭਾਰਤੀ ਸਾਹਿਬ ਤੁਸੀਂ ਗੱਲ ਪੂਰੀ ਕਰੋ ਆਪਣੀ। ਮੈਂ ਕਹਿ ਰਿਹਾ ਸੀਗਾ ਕਿ ਜਿਹੜਾ ਇਹ ਜੈ ਹਿੰਦ ਵਾਲਾ ਇਸ਼ੂ ਕਿਉਂ ਬਣ ਗਿਆ, ਪਹਿਲਾਂ ਆਪਾਂ ਇਹਦੀ ਜੜ ਵਾਲੇ ਪਾਸੇ ਤੁਰ ਪਈਏ ਤੇ ਆਪਾਂ ਇਹ ਦੇਖਾਂਗੇ ਕਿ ਜੈ ਹਿੰਦ ਦਾ ਜਿਹੜਾ ਨਾਰਾ ਸੀਗਾ ਇਹ ਸੁਭਾਸ਼ ਚੰਦਰ ਬੋਸ ਜੀ ਨੇ ਲਗਾਇਆ ਸੀਗਾ ਅੰਗਰੇਜ਼ਾਂ ਦੇ ਵਿਰੁੱਧ, ਅੰਗਰੇਜ਼ੀ ਸ਼ਾਸਕਾਂ ਦੇ ਵਿਰੁੱਧ ਉਹਨਾਂ ਨੇ ਲਗਾਇਆ ਸੀਗਾ, ਕਿਉਂਕਿ ਕਾਂਗਰਸ ਤਾਂ ਪਹਿਲਾਂ ਬਣ ਚੁੱਕੀ ਹੋਈ ਸੀਗੀ, ਪਰ ਕਾਂਗਰਸ ਦੇ ਕੋਲ ਇੱਕ ਦੇਸ਼ ਭਗਤ ਦਾ ਜਿਹੜਾ ਜਜ਼ਬੇ ਵਾਲਾ ਕੋਈ ਨਾਰਾ ਨਹੀਂ ਸੀਗਾ ਜਿਹਦੇ ਉੱਤੇ ਸਮਾਜ ਇਕੱਠਾ ਹੁੰਦਾ ਵੀ ਇਹ ਤਾਂ ਇੱਕ ਥੱਪੜ ਇੱਧਰ ਮਾਰੋ ਪੰਜ ਇੱਧਰ ਮਾਰ ਦਿਓ ਕੋਈ ਪ੍ਰੋਬਲਮ ਨਹੀਂ ਹੈ, ਜਿੱਥੇ ਮਰਜ਼ੀ ਜੁੱਤੀ ਮਾਰ ਦਿਓ ਜਿੱਥੇ ਮਰਜ਼ੀ ਲੱਤ ਮਾਰ ਦਿਓ ਕੋਈ ਪ੍ਰੋਬਲਮ ਨਹੀਂ ਹੈ। ਇੱਕ ਸਮਾਜ ਐਸਾ ਖੜਾ ਕੀਤਾ ਸੀਗਾ ਸੁਭਾਸ਼ ਚੰਦਰ ਬੋਸ ਜੀ ਨੇ ਵੀ ਇਹਨਾਂ ਨੂੰ ਲਲਕਾਰਨ ਵਾਸਤੇ ਵੀ ਤੁਸੀਂ ਇੱਥੋਂ ਭੱਜ ਜਾਓ ਨਹੀਂ ਤਾਂ ਅਸੀਂ ਹੁਣ ਤਿਆਰ ਹੋਣ ਲੱਗੇ ਹਾਂ। ਉਹਨਾਂ ਨੇ ਇੱਕ ਨਾਰਾ ਦਿੱਤਾ ਸੀ ਜੈ ਹਿੰਦ, ਉਸ ਨਾਰੇ ਤੋਂ ਜਿਹੜਾ ਖੌਫ ਕੌਣ ਖਾਂਦਾ ਸੀਗਾ, ਉਹ ਖੌਫ ਖਾਂਦਾ ਸੀਗਾ ਅੰਗਰੇਜ਼, ਅੰਗਰੇਜ਼ ਦੀ ਵਿਰਾਸਤ ਵਾਲੇ ਕਾਂਗਰਸ। ਤੁਸੀਂ ਅੰਗਰੇਜ਼ੀ ਭਜਾਉਣੀ ਹੈ, ਅੰਗਰੇਜ਼ੀ ਭਜਾਉਣੀ ਹੈ ਤੁਸੀਂ ਕਹਿ ਰਹੇ ਹੋ, ਅੰਗਰੇਜ਼ੀ ਭਜਾਉਣੀ ਹੈ। ਨਹੀਂ ਅੰਗਰੇਜ਼ੀ ਨਹੀਂ, ਅੰਗਰੇਜ਼ੀ ਨਹੀਂ, ਇੱਕ ਜਦ ਸਾਡੇ ਤੇ ਅੰਗਰੇਜ਼ਾਂ ਨੇ ਇੱਕ ਕਰੂਰ ਸ਼ਾਸਨ ਕੀਤਾ ਉਹਨੂੰ ਭੁਲਾਣਾ ਆਪਣੇ ਜਜ਼ਬੇ ਦੇ ਨਾਲ, ਸਮਾਜ ਨੂੰ ਪਤਾ ਲੱਗੇ ਵੀ ਜਸਟੀਫਾਈ ਨਹੀਂ ਕਰ ਸਕਦੇ, ਮੇਰੇ ਸਵਾਲ ਨੂੰ ਜਸਟੀਫਾਈ ਨਹੀਂ ਕਰ ਸਕਦੇ। ਮੈਂ ਆ ਰਿਹਾ ਵਾਪਸ ਆ ਰਿਹਾ ਹਰਜੀਤ ਸਿੰਘ ਗਰੇਵਾਲ, ਤੁਹਾਨੂੰ ਨਵਾਂ ਸਾਲ ਮੁਬਾਰਕ ਕਹਿ ਦਵਾਂ ਮੈਂ ਕਿ ਨਹੀਂ? ਕੋਈ ਹਰਜ ਨਹੀਂ, ਅਸੀਂ ਇੰਨੇ ਇਹਦੇ ਤੇ ਸਖਤ ਨਹੀਂ ਹੈਗੇ, ਪਰ ਸਾਨੂੰ ਆਪਦੀ ਸੰਸਕ੍ਰਿਤੀ ਦਾ ਵੀ ਸਨਮਾਨ ਕਰਨਾ ਚਾਹੀਦਾ। ਅੱਜ ਨਵੇਂ ਸਾਲ ਦੀ ਕਿਸੇ ਨੂੰ ਮੁਬਾਰਕ ਨਹੀਂ ਕਹੀ ਤੁਸੀਂ? ਨਹੀਂ, ਮੈਨੂੰ ਲੋਕਾਂ ਨੇ ਕਹੀ, ਮੈਂ ਉਹਦਾ ਜਵਾਬ ਦਿੱਤਾ, ਮੈਂ ਨਹੀਂ ਕਿਹਾ ਹੈਗਾ। ਤੁਹਾਡੇ ਲੀਡਰ ਕਹਿ ਰਹੇ 1 ਜਨਵਰੀ ਨਵਾਂ ਸਾਲ ਨਹੀਂ ਹੋਣਾ ਚਾਹੀਦਾ? ਨਹੀਂ, ਠੀਕ ਕਹਿ ਰਹੇ ਆ, ਸਾਡੇ ਜਿਹੜਾ ਜਦੋਂ ਆਉਂਦਾ ਬਿਕਰਮੀ ਸੰਮਤ ਤੋਂ ਉਹਦੇ ਹਿਸਾਬ ਨਾਲ ਹੋਣਾ ਚਾਹੀਦਾ, ਤੇ ਜੇ ਬਾਕੀ ਮੁਲਕ ਆਪਦੇ ਹਿਸਾਬ ਨਾਲ ਕਰ ਸਕਦੇ ਆਪਦੇ ਕਲਚਰ ਦੇ ਹਿਸਾਬ ਨਾਲ, ਅਸੀਂ ਵੀ ਕਰ ਸਕਦੇ ਹਾਂ, ਐਸੀ ਕੋਈ ਗੱਲ ਨਹੀਂ ਹੈ। ਅੱਛਾ, ਇਹ ਅੰਗਰੇਜ਼ਾਂ ਦਿੱਤਾ ਹੋਇਆ 1 ਜਨਵਰੀ ਆ, ਇਹ ਜਿਹੜਾ ਅੱਧਾ ਦੇਸ਼, ਅੱਧੇ ਤੋਂ ਵੱਧ ਦੇਸ਼ ਜਿਹੜਾ ਨਵਾਂ ਸਾਲ ਮਨਾਉਂਦਾ, ਤੁਹਾਨੂੰ ਇਤਰਾਜ਼ ਆਉਣ ਤੋਂ? ਨਹੀਂ, ਸਾਨੂੰ ਉਹਨਾਂ 'ਤੇ ਕੋਈ ਇਤਰਾਜ਼ ਨਹੀਂ ਜਿਹੜੇ ਮਨਾਉਂਦੇ ਆ, ਉਹ ਉਹਨਾਂ ਦੀ ਆਸਥਾ, ਪਰ ਹਾਂ ਅਸੀਂ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਨਹੀਂ ਲੈਂਦੇ। ਵੱਧ ਚੜ੍ਹ ਕੇ ਹਿੱਸਾ ਲੈਂਦੇ। ਗਰੇਵਾਲ ਸਾਹਿਬ, ਮੂਲ ਸਵਾਲ ਇਹੀ ਹੈਗਾ, ਜੈ ਹਿੰਦ ਜੈ ਭਾਰਤ ਵਾਲਾ ਸਵਾਲ ਤੁਸੀਂ ਕਿਉਂ ਖੜਾ ਕਰ ਦਿੱਤਾ? ਨਹੀਂ, ਜੈ ਹਿੰਦ ਔਰ ਬੰਦੇ ਮਾਤਰਮ ਜਿਹੜਾ, ਇਹ ਤਾਂ ਸਾਡੇ ਦੇਸ਼ ਭਗਤਾਂ ਨੇ ਮੁਲਕ ਨੂੰ ਆਜ਼ਾਦ ਕਰਾਇਆ, ਇਹਦੀ ਰਿਸਪੈਕਟ ਕਰਨਾ ਔਰ ਇਸ ਦੀ ਗੱਲ ਕਰਨਾ, ਅੱਜ ਕੁਛ ਦੇਸ਼ ਵਿਰੋਧੀ ਸੋਚ ਵਾਲੇ ਲੋਕ ਜਿਹੜੇ ਨੇ ਮੁਲਕ ਦੇ ਅੰਦਰ ਵੀ, ਉਹ ਪਤਾ ਨਹੀਂ ਕਿਉਂ ਇਹਦੇ ਖਿਲਾਫ ਖੜੇ ਹੋ ਗਏ ਆ। ਦੇਸ਼ ਵਿਰੋਧੀ ਸੋਚ ਵਾਲੇ ਕੌਣ ਹੈ? ਹਾਂਜੀ, ਕੌਣ ਹੈ? ਮੀਡੀਆ? ਨਹੀਂ, ਮੀਡੀਆ ਤੁਹਾਡੇ ਵਿਰੋਧੀ, ਕਾਂਗਰਸ ਪਾਰਟੀ? ਸਾਡੇ ਵਿਰੋਧੀ ਨੇ, ਜੇਡੀਯੂ? ਕਾਂਗਰਸ ਪਾਰਟੀ ਨੇ ਤਾਂ ਖੁਦ ਲਗਾਇਆ ਸੀ, ਹੁਣ ਕਾਂਗਰਸ ਨੂੰ ਪਤਾ ਨਹੀਂ ਕਿਉਂ ਨਫ਼ਰਤ ਹੋਣ ਲੱਗ ਗਈ, ਤੋ ਉਹ ਗੱਲ ਅਲੱਗ ਹੈਗੀ ਆ ਕਿ ਸਾਡਾ ਵਿਰੋਧ ਕਰਨ ਦੇ ਲਈ ਨਫ਼ਰਤ ਕਰਦੇ ਆ, ਆਪਦੇ ਕਲਚਰ ਦਾ ਵਿਰੋਧ ਕਰਦੇ ਆ, ਉਸ ਭਾਵਨਾ ਦਾ ਵਿਰੋਧ ਕਰਦੇ ਆ ਜਿਹਦੇ ਨਾਲ ਮੁਲਕ ਆਜ਼ਾਦ ਹੋਇਆ। ਤੁਸੀਂ ਕਹਿੰਦੇ ਦੇਸ਼ ਭਗਤੀ ਪੈਦਾ ਹੋ ਗਈ, ਕਿਉਂ ਨਹੀਂ ਹੁੰਦੀ? ਠੀਕ ਹੈ, ਬਿਲਕੁਲ। ਰਾਠੌਰ ਸਾਹਿਬ, ਕੀ ਕਹੋਗੇ? ਤੁਸੀਂ ਤਾਂ ਵਿਰੋਧ ਕਰਦੇ ਪਿਓ, ਜੈ ਹਿੰਦ ਨਾਲ ਤੁਹਾਨੂੰ ਇਤਰਾਜ਼ ਨਹੀਂ ਹੈਗਾ। ਦੇਖੋ, ਪ੍ਰੈਜ਼ੀਡੈਂਟ ਸਰ, ਯੈਸ ਸਰ ਦੀ ਬਜਾਏ ਇਹ ਕਹਿਣਾ ਤੁਹਾਨੂੰ ਇਤਰਾਜ਼ ਜੀ? ਗੱਲ ਇਹ ਹੈ ਕਿ ਜੈ ਹਿੰਦ ਦਾ ਕੋਈ ਵੀ ਸਕੂਲ ਹੈ ਜਿਹੜੇ ਪ੍ਰਾਰਥਨਾਵਾਂ ਸਕੂਲ ਦੇ ਅੰਦਰ ਹੀ ਉਸ ਤੋਂ ਬਾਅਦ ਰਾਸ਼ਟਰਗਾਨ ਗਾਉਂਦੇ ਔਰ ਜੈ ਹਿੰਦ ਜ਼ਰੂਰ ਕਹਿੰਦੇ ਨੇ, ਔਰ ਇਹ ਅੱਜ ਤੋਂ ਨਹੀਂ ਚੱਲੀ ਆ ਰਹੀਆਂ ਪਰੰਪਰਾਵਾਂ, ਬਹੁਤ ਪੁਰਾਣੀਆਂ ਚੱਲੀ ਆ ਰਹੀਆਂ। ਲੇਕਿਨ ਇੱਕ ਜਿਹੜਾ ਕਲਾਸ ਦੇ ਅੰਦਰ ਸਿਸਟਮ ਬਣਿਆ ਹੋਇਆ ਹੈ ਕਿ ਯੈਸ ਸਰ ਕਹਿਣਾ ਠੀਕ ਹੈ, ਤੁਸੀਂ ਹਿੰਦੀ ਤਾਂ ਕਰਨਾ ਚਾਹੁੰਦੇ ਜੀ ਗੁਰੂ ਜੀ, ਇਹ ਸ਼ਬਦ ਵੀ ਯੂਜ਼ ਹੋ ਸਕਦਾ। ਔਰ ਮੈਂ ਸਮਝਦਾ ਕਿ ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈ ਉਹ ਜ਼ਬਰਦਸਤੀ ਨਹੀਂ ਆ ਸਕਦੀ, ਉਹ ਅੰਦਰੋਂ ਆਉਂਦੀ ਹੈ। ਜੇ ਆਪਾਂ ਚਾਹੁੰਦੇ ਹਾਂ ਇਸ ਤਰੀਕੇ ਦਾ, ਤਾਂ ਸਿਲੇਬਸ ਦੇ ਅੰਦਰ ਕੋਈ ਚੇਂਜ ਕਰ ਸਕਦੇ ਹਾਂ। ਲੈ ਕੇ ਜਾਣਾ ਰਾਠੌਰ ਸਾਹਿਬ, ਤੁਸੀਂ ਸਾਰੇ ਰਲ ਜੋ ਇਕੱਠੇ ਹੋ ਜਾਓ, ਫਿਰ ਮੁਲਕ ਨੂੰ ਹਿੰਦੀ ਕਰ ਦਿਓ ਨਾ ਸਾਰਾ, ਹਿੰਦੀ ਹਿੰਦੂ ਕਰ ਦਿਓ ਬਸ। ਦੇਖੋ, ਫਿਰ ਅਸੀਂ ਗਲੋਬਲਾਈਜੇਸ਼ਨ ਦੀ ਕਿਉਂ ਗੱਲ ਕਰਦੇ ਹਾਂ? ਮੈਂ ਉਹੀ ਦਾ ਮਤਲਬ ਕੀ ਆ ਗਿਆ ਨਾਲ? ਆਊਂਗਾ ਪਰਦੇ ਸਾਹਿਬ, ਆਊਂਗਾ ਤੁਹਾਡੇ ਕੋਲੇ ਮੈਂ। ਨਹੀਂ, ਉਹ ਤਾਂ ਗੱਲ ਠੀਕ ਹੈ, ਆਊਂਗਾ ਤੁਹਾਡੇ ਕੋਲ। ਮੈਂ ਉਹੀ ਗੱਲ ਕਹਿਣਾ ਚਾਹ ਰਿਹਾ ਕਿ ਦੇਖੋ, ਹਿੰਦੂ ਦਾ ਕੀ ਇਹਦਾ ਮਤਲਬ? ਇਹੀ ਜੀ ਭਾਸ਼ਾ ਹੈ, ਚਾਹੇ ਆਪਾਂ ਕੰਪਿਊਟਰ 'ਚ ਲਈਏ ਜਾਂ ਹੋਰ ਜਿਹੜੇ ਉਹ ਸਿੱਖਿਆ ਦੇ ਜਿਹੜੇ ਆਪਾਂ ਲੈਂਗੁਏਜ ਹੈ ਉਹਨੂੰ ਕਹੀਏ, ਤਾਂ ਉਹਦੇ 'ਚ ਇੰਗਲਿਸ਼ ਇੱਕ ਮੇਨ ਭਾਸ਼ਾ ਹੈ। ਚਾਹੇ ਉਹ ਆਪਾਂ ਸਪੇਸ ਦੀ ਗੱਲ ਕਰੀਏ, ਕੋਈ ਆਟੋਨੋਮਿਕ ਦੀ ਗੱਲ ਕਰੀਏ, ਤਾਂ ਉਹ ਆਪਾਂ ਉਸ ਤੋਂ ਦੂਰ ਜਾਵਾਂਗੇ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਬਹੁਤ ਪਿਛੜ ਜਾਵਾਂਗੇ। ਔਰ ਇਹ ਨਹੀਂ ਹੈ ਬਚ ਬਚਾ ਕੇ ਗੱਲ ਕਰਦੇ ਪਰ ਰਾਠੌਰ ਸਾਹਿਬ, ਹਾਂਜੀ ਤੁਸੀਂ ਇਹ ਬਚ ਬਚਾ ਕੇ ਗੱਲ ਕਰਦੇ? ਨਹੀਂ ਨਹੀਂ ਨਹੀਂ, ਮੈਂ ਬਚ ਬਚਾ ਕੇ ਨਹੀਂ ਗੱਲ ਕਰ ਰਿਹਾ। ਤੁਹਾਡੇ ਪਰਿਵਾਰ ਤਾਂ ਨਹੀਂ ਕਿਸੇ ਦਾ? ਨਹੀਂ ਨਹੀਂ ਨਹੀਂ, ਸ਼ਾਖਾ ਸ਼ੁਕਾ ਤਾਂ ਨਹੀਂ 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 ਨਹੀਂ, ਮੈਂ ਸਿਰਫ ਇਹ ਕਹਿ ਰਿਹਾ ਜੇ ਲਾਈਵ ਵੀ ਹੈ ਕੋਈ ਆਈ ਜਾ ਸਕਦੀ, ਮੈਂ ਪੁੱਛਿਆ ਪਿਆ ਨਾ ਪਰਦਾ ਸਾਹਿਬ, ਪੁੱਛਣਾ ਮੇਰਾ ਹੱਕ ਹੈ। ਜੈ ਦੇਖੋ, ਕਹਿਣਾ ਹੱਕ ਹੈ, ਕਹੋ ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਕੇਪੀ ਜੀ, ਮੈਂ ਸਾਰਿਆਂ ਤੋਂ ਹੀ ਚਲੋ ਪੈਨਲ 'ਚ ਬੈਠੇ ਹਾਂ, ਕਿਹੜਾ ਹਿੰਦੁਸਤਾਨ ਦਾ ਸ਼ਖਸ ਇਹੋ ਜਿਹਾ ਹੋਏਗਾ, ਕਿਸੇ ਕਮਿਊਨਿਟੀ ਦਾ ਹੋਏਗਾ ਜਿਹੜਾ ਜੈ ਭਾਰਤ ਜਾਂ ਜੈ ਹਿੰਦੁਸਤਾਨ ਜਾਂ ਕੁਛ
बिल्कुल मुबारक है सारे मुबारक खुल के के पी जी जिहड़ा ना एक बहुत ही देर दी मन विच एक तमन्ना हैगी आर एस एस ते बीजेपी दे जिहड़ा उन्हां दा राजनीतिक व्यंग आ कि जिहड़ा जिहड़ा भारत आ जिहनूं हिंदुस्तान भी असीं कहिंदे आ इह एक देश दे नाल इक कौम भी हैगी आ ਇਹ ਜਿਹੜਾ ਹਿੰਦੂ ਰਾਸ਼ਟਰ ਦਾ ਜਿਹੜਾ ਵੀਰ ਸਵਾਰਕਰ ਤੋਂ ਲੈ ਕੇ ਹੈਡਗੇਵਰ ਦੇ ਰਾਹੀਂ ਗੁਰੂ ਗੋਲਵਾਲਕਰ ਰਾਹੀਂ ਉਹਨਾਂ ਨੇ ਜਿਹੜਾ ਬੰਚ ਆਫ ਥੋਟਸ ਲਿਖਿਆ ਤਾਂ ਉਹਦੇ 'ਚ ਸਾਫ਼ ਸਾਫ਼ ਵਾਰ ਵਾਰ ਕਿਹਾ ਕਿ ਸਾਡਾ ਮਿਸ਼ਨ ਹੈਗਾ ਜਿਹੜਾ ਭਾਰਤ ਹੈ ਉਹ ਇੱਕ ਹਿੰਦੂ ਰਾਸ਼ਟਰ ਹੈ ਤੇ ਉਸੇ ਨਾਲ ਹੀ ਸਾਰੀਆਂ ਗੱਲਾਂ ਜੁੜਦੀਆਂ ਜੇ ਇੰਨਾ ਹੀ ਅੰਗਰੇਜ਼ਾਂ ਦੇ ਹਿੰਦੀ ਤੇ ਹਿੰਦੂ ਦਾ ਸਵਾਲ ਕੋ ਕਰ ਰਹੇ ਨਹੀਂ ਜੇ ਅੰਗਰੇਜ਼ੀ ਦੇ ਅਮਜੀਤ ਸਿੰਘ ਉਹ ਮੈਨੂੰ ਕਹਿ ਰਹੇ ਹਿੰਦੀ ਤੇ ਹਿੰਦੂ ਦਾ ਸਵਾਲ ਕੋ ਕਰ ਰਿਹਾ ਨਹੀਂ ਨਹੀਂ ਮੈਂ ਇਹੀ ਗੱਲ ਕਹਿ ਰਿਹਾ ਕਿ ਜੇ ਅੰਗਰੇਜ਼ੀ ਦੇ ਵਿਰੁੱਧ ਇੰਨਾ ਹੀ ਦਿੱਕਤ ਹੈਗੀ ਤੇ ਅੰਗਰੇਜ਼ੀ ਦਵਾਈਆਂ ਵੀ ਇੱਕ ਮਿੰਟ ਤੁਸੀਂ ਸੁਣ ਤੇ ਲਓ ਹੁਣ ਸੁਣ ਲਓ ਅੰਗਰੇਜ਼ੀ ਸਾਰੇ ਮੋਦੀ ਜੀ ਨੂੰ ਕਹੋ ਕਿ ਅੰਗਰੇਜ਼ੀ ਸਕੂਲ ਬੰਦ ਕਰਾ ਦੇਣ ਮੋਦੀ ਜੀ ਨੂੰ ਕਹੋ ਕਿ ਗੱਲ ਸੁਣ ਲਿਆ ਕਰੋ ਯਾਰ ਤੁਸੀਂ ਹਮੇਸ਼ਾ ਰੌਲਾ ਪਾਉਂਦੇ ਵਿੱਚ ਜਾਂ ਤੁਹਾਡੇ ਵਿੱਚ ਕੋਈ ਨਹੀਂ ਬੋਲਦਾ ਤੁਸੀਂ ਦੂਜੇ ਦੂਜੇ ਨੂੰ ਟੋਕਣਾ ਨਹੀਂ ਹੈਗਾ ਨਾ ਮਿਰਚਾਂ ਜੇ ਲੱਗਦੀਆਂ ਜੇ ਮਿਰਚਾਂ ਲੱਗਦੀਆਂ ਤੁਹਾਨੂੰ ਨਾ ਤੇ ਤੁਸੀਂ ਹੁਣ ਉਹਨੇ ਉਹਦਾ ਤਾਂ ਤੇਲ ਤੇਲ ਰੱਖਿਆ ਕਰੋ ਮਿਰਚ ਨਹੀਂ ਲੱਗਦੀ ਉਹਦੇ ਨਾਲ ਇੰਜ ਨਾ ਕਰਿਆ ਕਰੋ ਮੇਰੀ ਗੱਲ ਸੁਣ ਲਓ ਤੁਸੀਂ ਮੇਰੀ ਗੱਲ ਸੁਣ ਲਓ ਹੁਣ ਤੁਸੀਂ ਇੰਜ ਨਾ ਕਰੋ ਇਹ ਤੁਸੀਂ ਇੱਥੇ ਬੈਠੇ ਆ ਲੋਕ ਤੁਹਾਨੂੰ ਦੇਖ ਰਹੇ ਦੇਖੋ ਜੇ ਅੰਗਰੇਜ਼ੀ ਨਾਲ ਤੁਹਾਨੂੰ ਇੰਨੀ ਤਕਲੀਫ ਆ ਕਰੋ ਅੰਗਰੇਜ਼ੀ ਸਕੂਲ ਸਾਰੇ ਬੰਦ ਕਰੋ ਹਾਈ ਕੋਰਟਾਂ ਦੇ ਵਿੱਚ ਪੰਜਾਬੀ ਸ਼ੁਰੂ ਹਿੰਦੀ ਸ਼ੁਰੂ ਕਰੋ ਤਾਮਿਲ ਸ਼ੁਰੂ ਕਰੋ ਸੁਪਰੀਮ ਕੋਰਟ ਦੇ ਵਿੱਚ ਆਪਣੀ ਤੁਹਾਡੇ ਕੋਲ ਲੈਂਗੁਏਜ ਦਾ ਤੇ ਮਾਮਲਾ ਕੋਈ ਅਜੇ ਤੱਕ ਹੱਲ ਨਹੀਂ ਹੋਇਆ ਚੰਡੀਗੜ੍ਹ ਦੇ ਵਿੱਚ ਪੰਜਾਬੀਆਂ ਦੀ ਜਗ੍ਹਾ ਆ ਇੱਥੇ ਅੰਗਰੇਜ਼ੀ ਜਿਹੜੀ ਆ ਬੋਲਬਾਲੇ ਦਾ ਦਫ਼ਤਰੀ ਲੈਂਗੁਏਜ ਬਣਾਈ ਹੋਈ ਆ ਤੁਸੀਂ ਤੇ ਤੁਹਾਡਾ ਹੋਮ ਮਿਨਿਸਟਰ ਕਹਿ ਕੇ ਚਲੇ ਜਾਂਦਾ ਅੰਗਰੇਜ਼ੀ ਹੀ ਹੋਊਗੀ ਜੀ ਕਿਹੜੀਆਂ ਗੱਲਾਂ ਕਰਦੇ ਇੱਕ ਮਿੰਟ ਸਮਝ ਲਓ ਪਹਿਲਾਂ ਮੇਰੀ ਗੱਲ ਸਮਝ ਲਓ ਤੁਸੀਂ ਬਹੁਤ ਅਹਿਮ ਸਵਾਲ ਚੁੱਕਿਆ ਹੈਗਾ ਪੰਜਾਬ ਦੇ ਵਿੱਚ ਪੰਜਾਬੀ ਜੋ ਤੁਹੀਨ ਹੋ ਰਹੀ ਹੈ ਉਹਦੇ ਬਾਰੇ ਵੀ ਸਵਾਲ ਉੱਠਦੇ ਆ ਇੱਕ ਦੇਸ਼ ਆ ਇਹਦੇ 'ਚ ਅਨੇਕ ਕੌਮਾਂ ਆ ਤੁਸੀਂ ਜਦੋਂ ਬਾਰ ਬਾਰ ਇੱਕ ਰਾਸ਼ਟਰ ਬਣਾਉਣ ਦੀ ਕਰੋਗੇ ਦੇਸ਼ ਨੂੰ ਕਮਜ਼ੋਰ ਕਰੋਗੇ ਦੇਸ਼ ਨੂੰ ਤੋੜੋਗੇ ਇੱਕ ਛੋਟਾ ਜਿਹਾ ਵਕਫਾ ਲੈਣੇ ਵਕਫੇ ਤੋਂ ਵਾਪਸ ਆਵਾਂਗੇ ਇਹ ਕਿਹੜੇ ਹਿਸਾਬ ਦੇ ਨਾਲ ਯੈਸ ਸਰ ਪ੍ਰੈਜ਼ੈਂਟ ਸਰ ਆ ਜਿਹੜਾ ਉਹ ਬੋਲਿਆ ਜਾਣਾ ਚਾਹੀਦਾ ਹੈਗਾ ਸਵਾਲ ਬੜਾ ਮਹੱਤਵਪੂਰਨ ਹੈ ਕਿਉਂਕਿ ਗੁਜਰਾਤ ਮਾਡਲ ਦਾ ਜ਼ਿਕਰ ਕੀਤਾ ਜਾਂਦਾ ਸੀਗਾ ਮੁਲਕ ਦੇ ਵਿੱਚ ਵਾਰ ਵਾਰ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਦੇ ਮੁੱਖ ਮੰਤਰੀ ਰਹੇ ਆ ਕਿੰਨੀ ਵਾਰ ਅਤੇ ਉਹ ਵਾਰ ਵਾਰ ਜਦੋਂ ਸੱਤਾ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਉਹਨਾਂ ਨੇ ਇੱਕੋ ਗੱਲ ਕਹੀ ਸੀ ਗੁਜਰਾਤ ਮਾਡਲ ਲੈ ਕੇ ਆਵਾਂਗੇ ਭਾਰਤੀ ਜਨਤਾ ਪਾਰਟੀ ਨੇ ਪ੍ਰਚਾਰ ਕੀਤਾ ਸੀ ਗੁਜਰਾਤ ਮਾਡਲ ਲੈ ਕੇ ਆਵਾਂਗੇ ਅਤੇ ਗੁਜਰਾਤ ਮਾਡਲ ਨਵੇਂ ਸਾਲ ਮੌਕੇ ਇਹ ਕਿਹੜਾ ਗੁਜਰਾਤ ਮਾਡਲ ਆ ਜਿਹੜਾ ਮੁਲਕ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸੇ ਕਰਕੇ ਅਸੀਂ ਸਵਾਲ ਪੁੱਛ ਰਹੇ ਹਾਂ ਕਿ ਯੈਸ ਸਰ ਵਾਲੇ ਦੇਸ਼ ਭਗਤ ਨਹੀਂ ਹੈਗੇ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਅਸੀਂ ਇਹ ਪੁੱਛ ਰਹੇ ਹਾਂ ਨਵੇਂ ਸਾਲ ਮੌਕੇ ਭਾਰਤ ਨੂੰ ਅੱਗੇ ਵਧਾਉਣ ਲਈ ਕਿਹੜੀ ਭਗਤੀ ਜ਼ਰੂਰਤ ਹੈਗੀ ਆ ਅਸੀਂ ਉਸ ਭਗਤੀ ਦੀ ਗੱਲ ਕਰ ਰਹੇ ਹਾਂ ਉਸ ਰਾਜਨੀਤੀ ਦੀ ਗੱਲ ਕਰ ਰਹੇ ਹਾਂ ਜਿਹੜਾ ਪੋਲੀਟੀਕਲ ਸਿਸਟਮ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕੇਗਾ ਪਰ ਅਸੀਂ ਤਾਂ ਬਾਇਓਮੈਟ੍ਰਿਕ ਵਾਲੇ ਜ਼ਮਾਨੇ 'ਚ ਅਸੀਂ ਗੱਲ ਕਰ ਰਹੇ ਹਾਂ ਕਿ ਜੈ ਭਾਰਤ ਜੈ ਹਿੰਦ ਬੋਲੋ ਨਹੀਂ ਤਾਂ ਸ਼ਾਇਦ ਤੁਸੀਂ ਦੇਸ਼ ਭਗਤ ਨਹੀਂ ਹੈਗੇ ਸਵਾਲ ਉੱਠ ਖੜੇ ਹੋਏ ਆ ਗਰੇਵਾਲ ਸਾਹਿਬ ਕਿਹੜਾ ਪਾਠ ਪੜ੍ਹਾਉਣਾ ਚਾਹੁੰਦੇ ਤੁਸੀਂ ਵਿਦਿਆਰਥੀਆਂ ਨੂੰ ਪਹਿਲੀ ਗੱਲ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਹਿੰਦੁਸਤਾਨ ਦੇ ਅੰਦਰ ਬਹੁ ਗਿਣਤੀ 'ਚ ਹਿੰਦੂ ਰਹਿੰਦੇ ਆ ਤੁਸੀਂ ਕੀ ਪਾਕਿਸਤਾਨ ਦੇ ਅੰਦਰ ਜਾ ਕੇ ਇਸਲਾਮ ਦੇ ਖਿਲਾਫ਼ ਬੋਲ ਸਕਦੇ ਹੋ ਜਾਂ ਕਿਸੇ ਹੋਰ ਕੰਟਰੀ 'ਚ ਜਿੱਥੇ ਜ਼ਿਆਦਾ ਬਹੁ ਗਿਣਤੀ ਰਹਿੰਦੀ ਹੋਵੇ ਹਿੰਦੁਸਤਾਨ ਸੰਵਿਧਾਨਕ ਸ਼ਬਦ ਹੈ ਇੱਥੇ ਹਰ ਕੋਈ ਵਿਅਕਤੀ ਜਿਹੜਾ ਸਵਾਲ ਇਹਦੇ ਤੇ ਵੀ ਹੈ ਹਿੰਦੁਸਤਾਨ ਸੰਵਿਧਾਨਕ ਸ਼ਬਦ ਹੈ ਵੈਸੇ ਅਸੀਂ ਬੋਲ ਦਿੰਦੇ ਹਾਂ ਮੈਂ ਦੱਸ ਦਿੰਦਾ ਹਰ ਕੋਈ ਵਿਅਕਤੀ ਜਦੋਂ ਤੱਕ ਹਿੰਦੂਆਂ ਦੇ ਖਿਲਾਫ਼ ਨਾ ਬੋਲੇ ਉਦੋਂ ਤੱਕ ਉਹਦੀ ਰਾਜਨੀਤੀ ਪੂਰੀ ਨਹੀਂ ਹੁੰਦੀ ਤੇ ਇਹ ਇੱਕ ਪਤਾ ਨਹੀਂ ਡੈਮੋਕ੍ਰੈਟਿਕ ਸਟੇਟ ਦਾ ਮਤਲਬ ਇਹ ਹੈ ਕਿ ਤੁਸੀਂ ਬਹੁਤ ਗਿਣਤੀ ਨੂੰ ਗਾਲਾਂ ਕੱਢਦੇ ਹੋ ਕਿਉਂ ਲੱਗਣਾ ਪੈਂਦੇ ਗਰੇਵਾਲ ਸਾਹਿਬ ਪਾਕਿਸਤਾਨ ਕਿਉਂ ਤੋਂ ਲੱਗਣਾ ਪੈਂਦੇ ਡੈਮੋਕ੍ਰੈਟਿਕ ਸ਼ਡਿਆਂਤਰ ਨਾਲ ਉਹਨਾਂ ਨੇ ਆਪਦੇ ਆਪ ਨੂੰ ਕਿਹਾ ਇਸਲਾਮਿਕ ਸਟੇਟ ਹੈ ਤੁਸੀਂ ਕਹਿ ਦੋ ਫਿਰ ਤੁਸੀਂ ਕਹਿ ਦੋ ਫਿਰ ਸਟੇਟ ਕਿਹੜੀ ਹੈ ਇਸ ਤਰ੍ਹਾਂ ਹੀ ਕੁਝ ਹਿੰਦੂ ਵੀ ਮੈਂ ਦੇਖਦਾ ਕਿ ਮੁਸਲਮਾਨ ਵਿਰੋਧ ਨਹੀਂ ਕਰ ਰਹੇ ਸ਼੍ਰੀ ਰਾਮ ਦੇ ਮੰਦਿਰ ਦਾ ਹਿੰਦੂ ਕਰਦੇ ਆ ਉਹਨਾਂ 'ਚੋਂ ਜਿਹੜੇ ਰਾਜਨੀਤਿਕ ਲਾਭ ਲੈਣਾ ਚਾਹੁੰਦੇ ਆ ਅਲੱਗ ਅਲੱਗ ਰਾਜਨੀਤਿਕ ਦਲਾਂ 'ਚ ਉਹ ਕਰਦੇ ਆ ਤੇ ਇਹ ਜਿਹੜੀ ਮਾਨਸਿਕਤਾ ਬਣਦੀ ਜਾ ਰਹੀ ਹੈ ਦੇਸ਼ ਦੇ ਅੰਦਰ ਵਿਰੋਧ ਤੁਹਾਡੇ ਅਟਾਰਨੀ ਜਨਰਲ ਕਰਕੇ ਆਏ ਯੂਪੀ ਦੇ ਦੱਸੋ ਸਰਕਾਰ ਦੇ ਗਲਤ ਗੱਲ ਹੈਗੀ ਹੈ ਤੁਸੀਂ ਮੈਂ ਕਿਹੜਾ ਦਾ ਸਮਰਥਨ ਕਰਦਾ ਨਹੀਂ ਫਿਰ ਅਟਾਰਨੀ ਜਨਰਲ ਤੁਹਾਡੀ ਸਰਕਾਰ ਆ ਮਨ ਨੂੰ ਦੇਣਾ ਕੀ ਚਾਹੁੰਦੇ ਮੈਂ ਤਾਂ ਕਿਹਾ ਸੀ ਕਿਹੜੀ ਭਗਤੀ ਜ਼ਰੂਰਤ ਹੈ ਮੈਂ ਤਾਂ ਇਹ ਰਾਮ ਦਾ ਜ਼ਿਕਰ ਵੀ ਨਹੀਂ ਕੀਤਾ ਤੁਸੀਂ ਰਾਮ ਦਾ ਜ਼ਿਕਰ ਲਿਆ ਹੈ ਮੈਂ ਤਾਂ ਜ਼ਿਕਰ ਵੀ ਨਹੀਂ ਕਰ ਰਿਹਾ ਦੂਸਰਾ ਦੂਸਰਾ ਜੇ ਕੋਈ ਬੰਦੇ ਮਾਤਰਮ ਕਹਿੰਦਾ ਉਸ ਦਾ ਲੋਕ ਵਿਰੋਧ ਕਰਦੇ ਆ ਉਹ ਕਿਉਂ ਕਰਦੇ ਆ ਕਿਉਂਕਿ ਉਹ ਆਪਣੇ ਆਪਣੇ ਉਸ 'ਚ ਰਾਜਨੀਤਿਕ ਲਾਭ ਲੈਣਾ ਚਾਹੁੰਦੇ ਆ ਬੰਦੇ ਮਾਤਰਮ ਔਰ ਜੈ ਹਿੰਦ ਜਿਹੜੀ ਗੱਲ ਆ ਇਹ ਦੇਸ਼ ਦਾ ਅਗਰ ਸਭ ਤੋਂ ਪਹਿਲਾ
ਤਿਰੰਗਾ ਝੰਡਾ ਫਹਿਰਾਇਆ ਗਿਆ ਤਾਂ ਉਹ ਆਜ਼ਾਦ ਹਿੰਦ ਫੌਜ ਨੇ ਜੈ ਹਿੰਦ ਕਹਿ ਕੇ ਹੀ ਫਹਿਰਾਇਆ। ਚਲੋ, ਉਸ ਤੇ ਕਿਸੇ ਨੂੰ ਇਤਰਾਜ਼ ਨਹੀਂ ਹੈਗਾ, ਤੁਸੀਂ ਉਸਦਾ ਸਹਾਰਾ ਨਾ ਲਓ। ਰਾਸ਼ਟਰਵਾਦ, ਜਿਹੜੀ ਰਾਸ਼ਟਰਵਾਦੀ ਰਾਜਨੀਤੀ ਕੀਤੀ ਜਾ ਰਹੀ ਹੈ, ਤੁਸੀਂ ਉਹਦਾ ਚਿਹਰਾ ਮੇਰਾ ਬਦਲ ਦੀ ਰਾਸ਼ਟਰਵਾਦ ਦੀ ਗੱਲ ਕਰ ਮੈਂ ਆ ਰਿਹਾ। ਉਹਨਾਂ ਨੇ ਇਹ ਨਹੀਂ ਸੋਚਿਆ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਸੀ ਜਿਹਨਾਂ ਦਾ ਜ਼ਿਕਰ ਕਰ ਰਹੇ ਹੋ, ਡਾਟ ਗਰਗ। ਤੋ ਇਹਨਾਂ ਨੇ ਬੜੀ ਸਿਆਸਤ ਗੱਲ ਡਾਟ ਗਰਗ। ਇਹ ਸਿਆਸਤ ਤੋਂ ਪਾਸੇ ਹਟ ਕੇ ਮੈਂ ਦੱਸੋ, ਗੁਜਰਾਤ ਦੇ ਸਕੂਲਾਂ ਦੇ ਹਾਲਾਤ ਕੀ ਹੈ ਕਿ ਹੈ, ਗੁਜਰਾਤ ਦੇ ਵਿੱਚ ਸਿੱਖਿਆ ਦੇ ਹਾਲਾਤ ਕੀ ਹੈ ਕਿ ਹੈ, ਜਿੱਥੇ ਗੁਜਰਾਤ ਦੇ ਵਿੱਚ ਯੈਸ ਸਰ ਕਹਿਣਾ ਗੁਨਾਹ ਹੈ ਗਿਆ। ਵੈਸੇ ਤਾਂ ਜੇ ਸਿੱਖਿਆ ਦਾ ਹਾਲ ਦੇਖਣੀ ਹੈ ਪੂਰੇ ਮੁਲਕ ਦੀ ਗੱਲ ਕਰ ਲਓ, ਇਸੇ ਸਰਕਾਰ ਨੇ ਪੂਰੇ ਮੁਲਕ ਦੀ ਰਿਪੋਰਟ ਤਿਆਰ ਕਰਾਈ ਹੈ ਏਜ਼ਰ 2017। ਇਹਦੇ ਵਿੱਚ ਜੇ ਮੈਂ ਦੱਸਾਂ, ਜਿਹੜਾ ਗੁਜਰਾਤ ਹੈ, ਜਿਹੜੇ ਬੱਚੇ ਡਿਵੀਜ਼ਨ ਕਰ ਸਕਦੇ, ਯਾਨੀ ਕਿ ਭਾਗ ਕਰ ਸਕਦੇ ਨੇ, ਉਹ ਸਿਰਫ 16.1% ਬੱਚੇ ਨੇ, ਜਦਕਿ ਦੇਸ਼ ਦੀ ਐਵਰੇਜ 25.9 ਹੈ, ਅਤੇ ਇਹ ਸਟੇਟ ਸਾਰੀਆਂ ਸਟੇਟਾਂ 'ਚੋਂ ਸਿਰਫ ਥੱਲਿਓਂ ਤੀਜੇ ਕੁ ਨੰਬਰ 'ਤੇ ਹੈ। ਸੁਣ ਲਓ ਜਿਹੜੇ 8ਵੀਂ ਦੇ ਬੱਚੇ ਨੇ, ਜਿਹੜੇ 8ਵੀਂ, ਇਹ ਪਬਲਿਸ਼ਡ ਰਿਪੋਰਟ ਹੈ, ਇਹ 2017 ਦੀ ਹੈ, 1 ਜਨਵਰੀ 2017 ਨੂੰ ਰਿਲੀਜ਼ ਹੋਈ ਹੈ। ਜਿਹੜੇ ਬੱਚੇ 8ਵੀਂ ਦੇ ਭਾਗ ਕਰ ਸਕਦੇ ਨੇ, ਉਹ 34.8% ਨੇ ਇਸ ਸਟੇਟ ਦੇ, ਜਦਕਿ ਪੂਰੇ ਹਿੰਦੁਸਤਾਨ ਦੀ ਐਵਰੇਜ ਵੀ 43.2% ਹੈ। ਉਹਦੇ ਵਿੱਚ ਇਹ 5-6ਵਾਂ ਨੰਬਰ ਹੈ ਇਹਦਾ ਥੱਲਿਓਂ। ਸੋ ਇਸੇ ਤਰ੍ਹਾਂ ਹੀ ਜਿਹੜੇ ਬੱਚੇ ਦੂਜੇ ਦੀ ਕਿਤਾਬ ਪੜ੍ਹ ਸਕਦੇ ਨੇ 8ਵੀਂ ਦੇ, ਇਹ ਸਾਰੇ ਅੰਕੜੇ ਹੈਗੇ ਨੇ। ਇੱਕ ਤਾਂ ਇਹ ਹੈ ਵੀ ਗੁਜਰਾਤ ਦੇ ਦੂਜੇ ਅੰਕੜੇ ਵੀ ਨੇ ਇਹਨਾਂ ਦਾ, ਗੁਜਰਾਤ ਦੇ ਸਕੂਲਾਂ ਦਾ ਇੱਕ ਜਿਹੜਾ ਸਭ ਤੋਂ ਉੱਪਰ ਹੈਗਾ, ਤਕਰੀਬਨ 1 ਨੂੰ ਛੱਡ ਕੇ ਉੱਪਰ ਦੇ ਪਾਸਿਓਂ, ਯਾਨੀ ਕਿ ਦੂਜਾ ਨੰਬਰ ਹੈ, ਉਹ ਇਹ ਹੈ ਕਿ ਕੁੜੀਆਂ ਦੇ ਟਾਇਲਟ ਉੱਥੇ ਸਭ ਤੋਂ ਜ਼ਿਆਦਾ ਨੇ, ਬਾਕੀ 'ਚ ਘੱਟ ਨੇ, ਜਿਵੇਂ ਇਹਨਾਂ ਦੇ ਤਕਰੀਬਨ। ਚਲੋ, ਇਹ ਚੰਗੀ ਗੱਲ ਨੇ, ਮੈਂ ਉਹੀ ਕਹਿਣਾ, ਇੱਕ ਪੋਜ਼ਿਟਿਵ ਗੱਲ ਹੈਗੀ ਹੈ। ਚਾਰ ਦੀਵਾਰੀਆਂ 'ਚ, ਹੋਰਾਂ ਚੀਜ਼ਾਂ 'ਚ ਬਹੁਤੀ ਥਾਂ 'ਤੇ ਇਹ ਅੱਧ ਵਿਚਾਲੇ ਨੇ, 14ਵੇਂ 15ਵੇਂ ਨੰਬਰ 'ਤੇ ਹੈਗੇ ਨੇ, ਵਿੱਚ ਵਿਚਾਲੇ ਨੇ ਹਰੇਕ ਇੰਡੀਕੇਟਰ 'ਤੇ, ਜਿਹੜਾ ਵੀ ਲੈ ਲਓ ਵੀ ਕਮਰੇ 'ਚ ਬੱਚੇ ਕਿੰਨੇ ਨੇ, ਕਮਰੇ ਕਿੰਨੇ ਨੇ ਸਕੂਲਾਂ ਦੀ, ਚਾਰ ਦੀ ਗੱਲ ਕਰ ਰਹੇ ਹੋ? ਨਹੀਂ ਨਹੀਂ, ਇਹ ਫੇਵਰ ਵਾਲੀ ਗੱਲ ਨਹੀਂ ਹੈ, ਇਹ ਤੁਸੀਂ ਮੇਰੀ ਇਹ ਸਿੱਖਿਆ ਤੰਤਰ ਦੀ ਗੱਲ ਕਰ ਰਹੇ ਹੋ, ਸਾਨੂੰ ਸੁਣਨਾ ਚਾਹੀਦਾ। ਆਪਾਂ ਇਸੇ ਤਰ੍ਹਾਂ ਪਹਿਲਾਂ ਮੰਜੀ ਸੀ, ਜੇ ਐਂ ਟੋਕੋਗੇ ਤੇ ਫਿਰ ਤਾਂ ਕੋਈ ਚੱਲਣਾ ਹੀ ਨਹੀਂ। ਨਹੀਂ ਨਹੀਂ, ਮੈਨੂੰ ਲੈਜੀਟੀਮੇਸੀ ਕੰਪਲੀਟ, ਅਸੀਂ ਤਾਂ ਟੋਕਿਆ ਸੀ ਡਾਇਰੈਕਟ ਨਾ ਪੁੱਛੋ, ਮੈਨੂੰ ਪੁੱਛੋ ਤੁਸੀਂ, ਮੈਂ ਕਲੈਰੀਫਾਈ ਕਰ, ਯੂ ਆਰ ਨਾਟ ਦੀ ਜੱਜ, ਯੂ ਆਰ ਨਾਟ ਟੂ ਆਸਕ ਮੀ। ਬੋਲੋ ਬੋਲੋ, ਗਰ ਸਾਹਿਬ ਬੋਲੋ। ਇਸ ਤਰ੍ਹਾਂ ਨਹੀਂ, ਆਪਣੇ ਆਪ ਚੌਧਰੀ ਬਣੀ, ਗਰ ਸਾਹਿਬ ਇਹ ਗਲਤ ਹੈ। ਸੋ ਇਹ ਜਿਹੜਾ ਹੈ ਵੀ ਸਿੱਖਿਆ ਦਾ ਇਹ ਹਾਲ ਹੈ, ਸਿੱਖਿਆ ਵਿੱਚ ਵਿਚਾਲਿਆ ਉੱਥੇ। ਜੇ ਸਿੱਖਿਆ ਦਾ ਹਾਲ ਸਿਰਫ ਨਾਅਰੇ ਨਾਲ ਸੁਧਰਦਾ ਹੁੰਦਾ ਤਾਂ ਬਥੇਰੇ ਨਾਅਰੇ ਹੋ ਸਕਦੇ ਸੀ। ਦੂਜੀ ਗੱਲ ਇਹ ਹੈ, ਜੇ ਹਿੰਦੀ ਦਾ ਸਵਾਲ ਹੈ, 14 ਭਾਸ਼ਾ ਨੇ ਸੰਵਿਧਾਨ ਦੇ ਵਿੱਚ, 14 ਬਰਾਬਰ ਨੇ, ਕੋਈ ਰਾਸ਼ਟਰ ਭਾਸ਼ਾ ਦਾ ਨਾਮ ਨਹੀਂ ਡਿਫਾਈਂਡ। ਹਿੰਦੀ ਹੈ ਜਿਹੜੀ, ਉਹ ਸੈਂਟਰ ਗੌਰਮੈਂਟ ਦੀ ਆਫੀਸ਼ੀਅਲ ਭਾਸ਼ਾ ਹੈ, ਜਿਵੇਂ ਸਾਡੇ ਪੰਜਾਬੀ ਹੈ। ਇਹ ਇਸ਼ੂ ਆਪਣਾ ਜੈ ਹਿੰਦ ਦਾ, ਮੈਂ ਆ ਰਿਹਾ, ਮੈਂ ਆ ਰਿਹਾ। ਪਰਦਾ ਸਾਹਿਬ, ਪਰਦਾ ਸਾਹਿਬ, ਤੁਸੀਂ ਜੈ ਹਿੰਦ ਦੇ ਇਸ਼ੂ ਦੇ ਉੱਤੇ ਮੰਦਰ ਦਾ ਇਸ਼ੂ ਰੋਜ਼ ਰੇਸ ਕਰੀ ਜਾਣਾ, ਉਹ ਕਰ ਰਿਹਾ। ਆਪਾਂ ਜੈ ਹਿੰਦ ਦੀ ਗੱਲ ਕਰਨੀ, ਤੁਸੀਂ ਬੰਦੇ ਨਹੀਂ, ਆਪਾਂ ਜੈ ਹਿੰਦ ਦੀ ਗੱਲ ਕਰਨੀ, ਤੁਸੀਂ ਮੰਦਰ ਦੇ, ਮੰਦਰ ਦੇ ਇਸ਼ੂ ਤੇ ਮੰਦਰ ਦੇ ਕਰ ਜਿਹੜੇ ਕਰਦੇ ਹੋ ਅਲੱਗ ਕਰਦੇ ਸੀ, ਆਪਾਂ ਜੈ ਹਿੰਦ ਦੀ ਗੱਲ ਕਰਨੀ ਹੈ। ਤੁਸੀਂ ਨਹੀਂ ਪੁੱਛਣਾ, ਗਰ ਸਾਹਿਬ ਤੁਸੀਂ ਆਪਣੀ ਗੱਲ ਪੂਰੀ ਕਰੋ। ਪਰਦਾ ਸਾਹਿਬ, ਪੁੱਛਣਾ ਇਹਨਾਂ ਨੇ ਸਵਾਲ ਪੁੱਛਿਆ, ਮੈਂ ਜਵਾਬ ਦੇ ਰਿਹਾ। ਗਰ ਸਾਹਿਬ ਬੋਲੋ, ਮੈਂ ਉਹਦਾ ਜਵਾਬ ਦੇਣਾ ਵੀ ਸਿੱਖਿਆ ਦੀ ਹਾਲਤ ਕੀ ਹੈ। ਇਸ ਗੁਜਰਾਤ ਮਾਡਲ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਵਾਰ ਵਾਰ, ਜਦੋਂ 2014 ਦੇ ਵਿੱਚ ਸੱਤਾ ਦੇ ਵਿੱਚ ਆਉਣਾ ਸੀਗਾ, ਕਿ ਇਹੀ ਗੁਜਰਾਤ ਮਾਡਲ ਆ ਜਿਹੜਾ ਹੁਣ ਇਹਨਾਂ ਨੇ ਉੱਥੇ ਨੋਟੀਫਿਕੇਸ਼ਨ ਜਾਰੀ ਕੀਤਾ, ਇਹ ਗੁਜਰਾਤ ਮਾਡਲ ਪੂਰੇ ਇੰਡੀਆ ਦੇ ਲਾਗੂ ਕਰਨਾ। ਮੈਂ ਇਹ ਕਹਿ ਰਿਹਾ ਵੀ ਆ ਸਾਰੇ ਅੰਕੜੇ ਇਹਨਾਂ ਦੀ ਸਰਕਾਰ ਦੇ ਪੈ ਰਹੇ, ਇਹ ਦੇਖਣਾ ਇਹਨੇ ਆਪੇ ਫੈਸਲਾ ਕਰਨਾ ਵੀ ਗੁਜਰਾਤ ਮਾਡਲ ਠੀਕ ਹੈ ਕਿ ਨਹੀਂ, ਨਾ ਮੈਂ ਕਿਸੇ ਨੂੰ ਠੀਕ ਕਰ ਰਿਹਾ ਨਾ ਗਲਤ ਕਰ ਰਿਹਾ। ਇਹ ਮਾਡਲ ਕੋਈ ਐਂ ਨਹੀਂ ਹੈ ਵੀ ਉੱਥੇ ਸਿੱਖਿਆ ਬਹੁਤ ਵਧੀਆ, ਪੂਰੇ ਮੁਲਕ ਦੇ ਵਿੱਚ ਸਿੱਖਿਆ ਦਾ ਮਾੜਾ ਹਾਲ ਹੈ, ਉੱਥੇ ਵੀ ਮਾੜਾ ਹਾਲ ਹੈ। ਦੂਜੀ ਗੱਲ, ਜੈ ਹਿੰਦ, ਜੈ ਹਿੰਦ 'ਤੇ ਮੈਂ ਹੁਣ ਟੈਕਨੀਕਲ ਗੱਲ ਕਰਦਾ। ਇੱਕ ਹੁੰਦਾ ਜਦ ਤੁਸੀਂ ਹਾਜ਼ਰੀ ਬੋਲਦੇ ਹੋ ਤਾਂ ਕੋਈ ਜੈ ਹਿੰਦ ਦਾ ਮਤਲਬ ਨਹੀਂ, ਜੈ ਹਿੰਦ ਅਸੀਂ ਕਰਦੇ ਹਾਂ, ਝੰਡਾ ਚੜਾਉਣਾ ਜੈ ਹਿੰਦ ਕਰਦੇ ਹਾਂ, ਇੱਕ ਦੂਜੇ ਨੂੰ ਮਿਲਦੇ ਹਾਂ ਜੈ ਹਿੰਦ ਕਰਦੇ ਹਾਂ, ਇੱਥੇ ਹਾਜ਼ਰੀ ਲਾਉਣੀ ਹੈ। ਪੰਜਾਬ 'ਚ ਅਸੀਂ ਕਹਿੰਦੇ ਰਹੇ ਹਾਜ਼ਰ ਜੀ, ਪੰਜਾਬੀ ਵਾਲਾ ਹਾਜ਼ਰ ਜੀ ਕਹਿ ਸਕਦਾ, ਹਿੰਦੀ ਵਾਲਾ ਆਪਦੀ ਗੱਲ ਕਰ ਸਕਦਾ, ਤਾਂ ਕਰਕੇ ਹਾਜ਼ਰ ਜੀ ਸੀਗਾ। ਪਲੀਜ਼ ਤੁਸੀਂ ਟੋਕੋ ਨਾ, ਤੁਸੀਂ ਬਾਬਾ ਚੌਧਰੀ ਨਾ ਬਣੋ, ਤੁਸੀਂ ਕਿਉਂ ਡੋਂਟ ਟ੍ਰਾਈ ਟੂ ਦੱਸਣਾ ਪੈਣਾ ਇੰਦੇ ਸਿਆਣੇ ਨਹੀਂ ਤੁਸੀਂ, ਸਮਾਜ ਨੂੰ ਦੱਸਣਾ ਪੈਣਾ, ਤੁਹਾਡੇ ਵਰਗੇ ਕੌਣ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਸਾਨੂੰ ਦੱਸਣਾ ਪੈਣਾ।
ਪੰਜਾਬੀ ਜਾਣਦੇ ਹੋ ਨਾ ਪੰਜਾਬੀ ਬੋਲਦੇ ਵੀ ਪਏ ਹੋ ਤੁਸੀਂ ਪੰਜਾਬੀ ਦੇ ਵਿੱਚ ਬਹੁਤੇ ਸ਼ਬਦ ਉਰਦੂ ਆਏ ਹੋਏ ਆ ਤੁਸੀਂ ਬਾਹਰ ਕਰ ਦੋਗੇ ਇਹਨਾਂ ਨੂੰ ਪਰਸ਼ੀਅਨ ਵੀ ਹੈਗੇ ਪਾਰਦਵਾਈ ਸਾਹਿਬ ਦੀ ਬਾਹਰ ਕਰ ਦੋਗੇ ਪਾਰਦਵਾਈ ਸਾਹਿਬ ਨਹੀਂ ਨਾ ਫਿਰ ਤੁਸੀਂ ਫੈਕਟ ਤੇ ਗੱਲ ਕਰੋ ਕਿਉਂ ਨਹੀਂ ਕਰਦੇ ਤੁਸੀਂ ਫੈਕਟ ਤੇ ਗੱਲ ਬਾਹਰ ਕਰ ਦੋਗੇ ਤੁਸੀਂ ਮੈਂ ਸਵਾਲ ਮੈਂ ਸਵਾਲ ਨਹੀਂ ਨਹੀਂ ਜੀ ਮੈਂ ਸਵਾਲ ਪੁੱਛਾਂ ਦੇ ਰਿਹਾ ਇੰਜਨ ਸਕੂਲ ਹਸਪਤਾਲ ਕਾਹਦੇ ਸ਼ਬਦ ਨੇ ਇਹ ਸਿਗਨਲ ਗੱਲ ਕਰੋ ਜੈ ਹਿੰਦ ਦੀ ਟੈਲੀਫੋਨ ਨੌਜਵਾਨ ਤੁਸੀਂ ਵੀ ਨਹੀਂ ਗਏ ਸਵਾਲ ਕਰਨ ਤੇ ਵੀ ਰੋਕ ਹੈ ਮੈਂ ਸਵਾਲ ਪੁੱਛ ਨਹੀਂ ਸਕਦਾ ਬੋਲੋ ਜੀ ਗਰਬ ਸਾਹਿਬ ਸੋ ਨਾ ਸਿੱਖਿਆ ਨੇ ਇਸ ਤਰ੍ਹਾਂ ਸੁਧਰਨਾ ਇਹ ਸਿਰਫ ਕਿਉਂਕਿ ਅਸੀਂ ਸਿੱਖਿਆ ਦਾ ਸੁਧਾਰ ਨਹੀਂ ਕਰਨਾ ਕਿਤੇ ਨਾਰਾ ਲਾ ਦਿਉ ਕਿਤੇ ਸਕੂਲ ਦਾ ਨਾਮ ਬਦਲ ਦਿਉ ਕਿਸੇ ਕੀ ਚੀਜ਼ ਦਾ ਨਾਮ ਬਦਲ ਦਿਉ ਇਹਨਾਂ ਚੀਜ਼ਾਂ ਨਾਲ ਸਿੱਖਿਆ ਨਹੀਂ ਸੁਧਰਦੀ ਸਿੱਖਿਆ ਸੁਧਰਨੀ ਹੈ ਕਿ ਅਸੀਂ ਸਾਰਿਆਂ ਨੂੰ ਇੱਕੋ ਜਿਹੇ ਸਰਕਾਰੀ ਸਕੂਲ ਦਈਏ ਅਸੀਂ ਅੰਗਰੇਜ਼ੀ ਸਕੂਲ ਬੰਦ ਕਰੀਏ ਅੰਗਰੇਜ਼ ਮਾਤ ਭਾਸ਼ਾ ਦੇ ਵਿੱਚ ਸਿੱਖਿਆ ਜਿਹੜੀ ਹਰੇਕ ਸਾਰੀ ਦੁਨੀਆਂ ਦੇ ਵਿਦਵਾਨ ਮੰਨਦੇ ਨੇ ਵੀ ਸਕੂਲ ਦੀ ਸਿੱਖਿਆ ਮਾਤ ਭਾਸ਼ਾ 'ਚ ਹੋਣੀ ਚਾਹੀਦੀ ਹੈ ਮੈਂ ਸੈਂਕੜੇ ਆਰਟੀਕਲ ਲਿਖੇ ਨੇ ਇਹਦੇ ਉੱਤੇ ਕਿ ਪੰਜਾਬੀ ਦੇ ਵਿੱਚ ਪੰਜਾਬ 'ਚ ਪੜ੍ਹਾਇਆ ਜਾਵੇ ਜਿਹੜੇ ਹਿੰਦੀ ਭਾਸ਼ੀ ਸਟੇਟਾਂ ਨੇ ਉਹ ਹਿੰਦੀ 'ਚ ਪੜ੍ਹਾਉਣ ਜਿਹੜੇ ਦੂਜੀਆਂ ਆਪਦੀਆਂ ਕੋਈ ਤੇਲਗੂ 'ਚ ਕੋਈ ਤਾਮਿਲ 'ਚ ਕੋਈ ਮਲਿਆਲਮ 'ਚ ਆਪਦੀ ਆਪਦੀ ਭਾਸ਼ਾ 'ਚ ਪੜ੍ਹਾਉਣਗੇ ਤਾਂ ਬੱਚੇ ਨੂੰ ਵਿਗਿਆਨ ਵੀ ਹਿਸਾਬ ਵੀ ਸਾਰੀ ਪੜ੍ਹਾਈ ਜ਼ਿਆਦਾ ਵਧੀਆ ਹੋਏਗੀ ਅਤੇ ਪਹਿਲੀ ਤੋਂ ਅੱਠਵੀਂ ਤੱਕ ਹਿਸਾਬ ਔਰ ਜਿਹੜੀ ਭਾਸ਼ਾ ਹੈ ਜਿਹੜੀ ਵੀ ਭਾਸ਼ਾ ਹੈ ਉਹ ਭਾਸ਼ਾ ਦੇ ਉੱਤੇ ਮਹਾਰਤ ਹੋਵੇ ਬੱਚੇ ਨੂੰ ਤਾਂ ਬਾਕੀ ਵਿਗਿਆਨਾ ਸਿੱਖ ਲੇਗਾ ਜੇ ਤੁਸੀਂ ਹਿਸਾਬ ਸਾਇੰਸ ਦੀ ਗੱਲ ਕਰਦੇ ਹੋ ਵਿਗਿਆਨ ਦੀ ਗੱਲ ਕਰਦੇ ਹੋ ਉਹਦੇ ਵਿੱਚ ਸਾਡੇ ਕੋਲ ਇਹੋ ਜਿਹੇ ਸ਼ਬਦ ਹੀ ਨਹੀਂ ਹੈਗੇ ਕਿ ਅਸੀਂ ਟੈਕਨੀਕਲ ਤੌਰ ਤੇ ਉਹਨਾਂ ਚੀਜ਼ਾਂ ਨੂੰ ਸ਼ਾਮਿਲ ਕਰ ਸਕਦੇ ਹਾਂ ਮੈਂ ਆ ਰਿਹਾ ਉਹਦੇ ਵਿੱਚ ਬੜਾ ਸਾਰੀ ਦੁਨੀਆ ਨੇ ਇਹ ਕਰਿਆ ਕੋਈ ਅਸੀਂ ਕੱਢਿਆ ਨਹੀਂ ਕਰਿਆ ਸਾਰੀ ਦੁਨੀਆ 'ਚ ਹੈ ਵੀ ਜਿਹੜੇ ਤਕਨੀਕੀ ਸ਼ਬਦ ਨੇ ਉਹ ਜਿਹੇ ਜਿਹੇ ਵੀ ਹੈਗੇ ਨੇ ਇਸੇ ਕਰਕੇ ਉਹ ਤਕਨੀਕੀ ਸ਼ਬਦ ਉਦਾਂ ਵਿੱਚ ਸ਼ਾਮਿਲ ਹੁੰਦੇ ਨੇ ਹਾਈਡਰੋਜਨ ਨੂੰ ਹਾਈਡਰੋਜਨ ਹੀ ਕਹਿੰਦੇ ਨੇ ਚਾਹੇ ਉਹ ਆਪਣਾ ਤਾਮਿਲ 'ਚ ਲਿਖਣ ਚਾਹੇ ਤੇਲਗੂ 'ਚ ਲਿਖਣ ਲਿਖਣ ਦਾ ਢੰਗ ਹੈ ਸੋ ਉਹ ਸ਼ਬਦ ਜਿਹੜੇ ਨੇ ਉਹ ਤਾਂ ਪੱਕੇ ਨਾਮ ਨੇ ਜਿਵੇਂ ਮੇਰਾ ਨਾਮ ਪਿਆਰਾ ਲਾਲ ਗਰਗ ਹੈ ਕੋਈ ਹੁਣ ਮੈਨੂੰ ਰੈੱਡ ਡੀਅਰ ਸੋਰੋ ਕਹੇਗਾ ਜੇ ਅੰਗਰੇਜ਼ੀ 'ਚ ਲਿਖਣਾ ਸੋ ਇਸ ਕਰਕੇ ਜਿਹੜੇ ਨਾਮ ਨੇ ਉਹ ਟੈਕਨੀਕਲ ਟਰਮਾਂ ਨੇ ਤਿੰਨ ਤਰ੍ਹਾਂ ਦੀ ਭਾਸ਼ਾ ਪੜ੍ਹਾਉਂਦੇ ਮੈਂ ਹਾਂ ਮੈਂ ਦੱਸਦਾ ਇੱਕ ਹੈਗੇ ਵਿਗਿਆਨ ਦੀ ਭਾਸ਼ਾ ਚਾਹੇ ਹਿਸਾਬ ਦੀ ਹੈ ਚਾਹੇ ਵਿਗਿਆਨ ਦੀ ਹੈ ਚਾਹੇ ਸੋਸ਼ਲ ਸਾਇੰਸਿਸ ਦੀ ਹੈ ਉਹ ਭਾਸ਼ਾ ਇੱਕ ਹੈਗੀ ਹੈ ਮੀਡੀਅਮ ਇੱਕ ਹੈਗਾ ਸਕ੍ਰਿਪਟ ਹੁਣ ਜਿਹੜੇ ਬਾਕੀ ਮੁਲਕ ਨੇ ਉਹ ਵਿਗਿਆਨ ਦੀ ਭਾਸ਼ਾ ਨੂੰ ਆਪਦੇ ਆਪਦੇ ਮੀਡੀਅਮ 'ਚ ਕੋਈ ਅੰਗਰੇਜ਼ੀ 'ਚ ਕੋਈ ਜਰਮਨ 'ਚ ਕੋਈ ਉਸ 'ਚ ਪੜ੍ਹਾ ਰਿਹਾ ਅਤੇ ਸਕ੍ਰਿਪਟ ਆਪਦੀ 'ਚ ਪੜ੍ਹਾ ਰਿਹਾ ਜਿਵੇਂ ਅੰਗਰੇਜ਼ੀ ਵਾਲੇ ਰੋਮਨ ਸਕ੍ਰਿਪਟ 'ਚ ਪੜ੍ਹਾ ਰਹੇ ਨੇ ਅਸੀਂ ਉਸੇ ਵਿਗਿਆਨ ਦੀ ਭਾਸ਼ਾ ਨੂੰ ਗੁਰਮੁਖੀ ਦੀ ਭਾਸ਼ਾ ਦੇ ਪੰਜਾਬੀ ਦੀ ਭਾਸ਼ਾ ਦੇ 'ਚ ਗੁਰਮੁਖੀ ਲਿਪੀ 'ਚ ਪੜ੍ਹਾ ਸਕਦੇ ਹਾਂ ਇਸੇ ਤਰ੍ਹਾਂ ਹੀ ਅਸੀਂ ਉਸੇ ਵਿਗਿਆਨ ਨੂੰ ਵਿਗਿਆਨ ਦੀ ਭਾਸ਼ਾ ਨੂੰ ਹਿੰਦੀ ਭਾਸ਼ਾ ਦੇ ਵਿੱਚ ਦੇਵਨਾਗਰੀ ਲਿਪੀ 'ਚ ਪੜ੍ਹਾ ਸਕਦੇ ਹਾਂ ਇੰਨੀ ਵਿਰੋਧ ਹੁਣ ਕਿਸ ਚੀਜ਼ ਦਾ ਇਹ ਅੰਗਰੇਜ਼ੀ ਦਾ ਵਿਰੋਧ ਹੈ ਨਹੀਂ ਨਹੀਂ ਇਹ ਜਹਿਦ ਗੱਲ ਜੈ ਹਿੰਦੀ ਹੈ ਇਹ ਅੰਗਰੇਜ਼ੀ ਦੇ ਵਿਰੋਧੀ ਗੱਲ ਨਹੀਂ ਹੈ ਛੋਟਾ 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 ਗੱਲ ਜੈ ਹਿੰਦੀ ਹੈ ਗੱਲ ਨਹੀਂ ਹੈ ਮੈਂ ਛੋਟਾ ਵਕਫਾ ਲੈਣਾ ਇਹ ਜੈ ਹਿੰਦ ਕਹਿਣ ਦਾ ਮਤਲਬ ਵੀ ਨਹੀਂ ਬੰਦਾ ਉਹ ਬੱਚੇ ਨੂੰ ਦੱਸਣਾ ਮੈਂ ਹਾਜ਼ਰ ਹਾਂ ਜੈ ਹਿੰਦ ਕੀ ਕਹਿਣਾ ਮੈਂ ਛੋਟਾ ਵਕਫਾ ਲੈਣਾ ਉਹ ਵੀ ਕਹਿ ਦੇ ਹਾਜ਼ਰ ਕਹਿ ਦੇ ਹਾਜ਼ਰ ਹੈ ਜੀ ਵਕਫੇ ਤੋਂ ਬਾਅਦ ਵਾਪਸ ਆਵਾਂਗੇ ਕਿਉਂ ਨਹੀਂ ਕਹੇਗਾ ਆਵਾਂਗੇ ਹਾਲਾਂਕਿ ਇਹ ਵੀ ਸਵਾਲ ਪੁੱਛੇ ਚੁੱਕੇ ਜਾ ਰਿਹਾ ਕਿ ਉਰਦੂ ਆ ਜਿਹੜਾ ਕਿਉਂ ਬੋਲੇ ਜਾ ਰਿਹਾ ਹੈ ਕਿ ਉਰਦੂ ਦੇ ਸ਼ਬਦ ਸਾਡੇ ਜ਼ਹਿਨੀਅਤ ਦੇ ਵਿੱਚ ਸ਼ਾਮਿਲ ਹੋ ਚੁੱਕੇ ਆ ਕਿਉਂਕਿ ਸਾਡੇ ਮੁਲਕ ਦਾ ਸੱਭਿਆਚਾਰ ਆ ਜਿਹੜਾ ਉਹ ਇਹ ਸਿਖਾਉਂਦਾ ਹੈਗਾ ਕਿ ਅਸੀਂ ਇਕੱਠੇ ਰਹਿਣਾ ਅਸੀਂ ਇੱਕ ਮੁਲਕ ਦੇ ਵਿੱਚ ਉਸ ਮੁਲਕ ਦੇ ਵਿੱਚ ਰਹਿੰਦੇ ਹਾਂ ਜਿਹਦੇ ਵਿੱਚ ਵੱਖ ਵੱਖ ਭਾਸ਼ਾਵਾਂ ਵੱਖ ਵੱਖ ਬੋਲੀਆਂ ਵੱਖ ਵੱਖ ਜਾਤ ਪਾਤ ਦੇ ਲੋਕ ਰਹਿੰਦੇ ਹੈਗੇ ਆ ਇਹੀ ਸਾਡਾ ਮੁਲਕ ਦੀ ਜਿਹੜੀ ਸੁਨਹਿਰੀ ਪੰਨੇ ਹੈਗੇ ਆ ਉਸ ਨੂੰ ਤੋੜਨ ਦਾ ਯਤਨ ਤਾਂ ਨਹੀਂ ਕਿਤੇ ਕੀਤਾ ਜਾ ਰਿਹਾ ਜੈ ਹਿੰਦ ਜੈ ਭਾਰਤ ਬੋਲਣ 'ਤੇ ਕਿਸੇ ਨੂੰ ਇਤਰਾਜ਼ ਨਹੀਂ ਹੈਗਾ ਪਰ ਕਿਵੇਂ ਬੋਲਣਾ ਅਤੇ ਕਿੱਥੇ ਬੋਲਣਾ ਇਸ 'ਤੇ ਇਤਰਾਜ਼ ਜ਼ਰੂਰ ਹੈਗਾ ਪਰ ਤੋਂ ਵਾਪਸ ਆ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਨਵੇਂ ਸਾਲ ਮੌਕੇ ਭਾਰਤ ਨੂੰ ਅੱਗੇ ਵਧਾਉਣ ਲਈ ਕਿਹੜੀ ਪੱਕਤੀ ਜ਼ਰੂਰਤ ਹੈਗੀ ਹੈ ਭਾਰਦਵ ਸਾਹਿਬ ਇਹ ਸਵਾਲ ਦਾ ਜਵਾਬ ਮੈਨੂੰ ਦੇ ਦਿਓ
ਮੁਲਕ ਨੂੰ ਅੱਗੇ ਵਧਾਉਣਾ ਤਾਂ ਕਿਹੜੀ ਭਗਤੀ ਜ਼ਰੂਰਤ ਹੈਗੀ ਆ? ਮੈਂ ਦੇਖੋ, ਦੇਸ਼ ਭਗਤੀ ਤਾਂ ਬਹੁਤ ਜ਼ਰੂਰੀ ਹੈ। ਬਿਨਾਂ ਦੇਸ਼ ਭਗਤੀ ਦੇ ਤੁਸੀਂ ਤਾਂ ਇੱਦਾਂ ਤਾਂ ਜਿਹੜਾ ਮਰਜ਼ੀ ਹੋਏਗਾ ਮੂੰਹ ਚੱਕ ਕੇ ਆਪਣੇ ਦੇਸ਼ ਦਾ ਕੋਈ ਵੀ ਟੁਕੜਾ ਵੇਚਣ ਦੀ ਕੋਸ਼ਿਸ਼ ਕਰੇਗਾ, ਜਿੱਦਾਂ ਨਾਰੇ ਲੱਗਦੇ ਆ ਇਨਸ਼ਾ ਅੱਲਾ ਇਨਸ਼ਾ ਕਰਕੇ ਵੀ ਤੇਰੇ ਟੁਕੜੇ ਹੋਣਗੇ। ਜਿਹੜੀ ਮੈਂ ਤੁਹਾਨੂੰ ਗੱਲ ਕਰਨ ਸਟਾਰਟ ਕੀਤੀ ਸੀ ਨਾ, ਉਹਦਾ ਮੇਨ ਜਿਹੜੀ ਗੱਲ ਸੀਗੀ, ਇਹ ਗੱਲ ਚੱਲਦੀ ਪਈ ਹੈ ਵਿਚਾਰਧਾਰਾ ਦੀ। ਬਾਰ ਬਾਰ ਰਾਹੁਲ ਗਾਂਧੀ ਕਹਿੰਦਾ ਵੀ ਇਹ ਸਾਡੀ RSS ਦੀ ਔਰ ਸਾਡੀ ਵਿਚਾਰਧਾਰਾ ਦੀ ਲੜਾਈ ਹੈ। ਬਿਲਕੁਲ ਵਿਚਾਰਧਾਰਾ ਦੀ ਲੜਾਈ ਹੈ, ਇਹ 'ਚ ਕੋਈ ਹੈ ਨਹੀਂ, ਕਹਿ ਨਹੀਂ ਸਕਦਾ। ਇਸ ਵੇਲੇ ਹੋ ਕੀ ਰਿਹਾ, ਇੱਕ ਪਾਸੇ ਪਹਿਲਾਂ ਕਾਂਗਰਸ ਜਿਹੜੀ ਸੀਗੀ ਉਹਦਾ ਕੁਛ ਮਕਸਦ ਹੋਰ ਸੀਗਾ। ਜਦ ਦੀ ਸੋਨੀਆ ਗਾਂਧੀ ਆਈ ਹੈ ਉਸ ਤੋਂ ਬਾਅਦ ਕਾਂਗਰਸ ਦਾ ਮਕਸਦ ਡਿਫਰੈਂਟ ਆਈਡੀਓਲੋਜੀ ਹੋ ਗਈ ਹੈ, ਔਰ ਕਿਸ ਤਰੀਕੇ ਨਾਲ ਦੇਸ਼ ਦੇ ਨਾਲ ਹੀ ਪੰਗੇ ਲੈਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਨਾਲ ਮਿਲ ਗਏ ਵਾਮਪੰਥੀ। ਵਾਮਪੰਥੀ ਮੈਂ ਮੇਰੀ ਗੱਲ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਮੈਂ ਨਹੀਂ ਕਹਿ ਰਿਹਾ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਇੱਕ ਮੁਲਕ ਦੇ ਵਿੱਚ ਇੱਕ ਲਹਿਰ ਸ਼ੁਰੂ ਹੋਈ ਸੀ ਸਵਦੇਸ਼ੀ ਅਪਣਾਓ ਵਿਦੇਸ਼ੀ ਭਜਾਓ, ਤੁਸੀਂ ਉਸ ਦਾ ਸਮਰਥਨ ਕਰ ਰਹੇ ਹੋ? ਨਹੀਂ ਦੇਖੋ, ਫਿਰ ਕੀ ਕਹਿਣਾ ਕੀ ਚਾਹ ਰਹੇ ਹੋ ਤੁਸੀਂ? ਗੱਲ ਖੋਲ ਕੇ ਕਹੋ, ਵਿਦੇਸ਼ੀ ਭਜਾਓ 100% ਭਜਾਓ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵਿਦੇਸ਼ੀ ਦਾ ਮਤਲਬ ਕੀ ਹੈ ਸਾਡੇ ਦੇਸ਼ ਦੇ ਰਾਜ ਕਰਨ ਦਾ? ਹੁਣ ਕੌਣ ਆ ਵਿਦੇਸ਼ੀ? ਜਿਹੜੇ ਦੇਖੋ, ਪਤਾ ਗੱਲ ਕੀ ਹੈ, ਮੈਂ ਹੁਣ ਇੱਕ ਗੱਲ ਕਰਦਾ, ਜਿਵੇਂ ਕਹਿੰਦੇ ਵੀ ਸਾਡੇ ਸੋਨੀਆ ਗਾਂਧੀ ਸਾਡੇ ਦੇਸ਼ ਦੀ ਬਹੂ ਹੈ, ਹੈ ਤਾਂ ਇਟਾਲੀਅਨ ਹੈ ਨਾ, ਈਸਾਈ ਹੈ। ਇਸੇ ਤਰੀਕੇ ਦੇ ਨਾਲ ਅਗਰ ਰਾਹੁਲ ਗਾਂਧੀ ਦਾ ਵਿਆਹ ਬੈਨਜ਼ੀਰ ਭੁੱਟੋ ਦੀ ਕੁੜੀ ਦੇ ਨਾਲ ਹੋ ਜਾਂਦਾ, ਔਰ ਉਹੀ ਸਥਿਤੀ ਇਹਦੀ ਹੈ, ਬੈਨਜ਼ੀਰ ਭੁੱਟੋ ਦੀ ਸਾਡੀ ਦੇਸ਼ ਦੀ ਬਹੂ ਬਣ ਜਾਏ ਉਹਦੀ ਕੁੜੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਦੱਸੋਗੇ, ਤੁਸੀਂ ਉਸ ਨੂੰ ਦੇਸ਼ ਦੇਣਾ ਦੇਣ ਵਾਸਤੇ ਕਰੋਗੇ ਵੀ ਸਾਡੀ ਦੇਸ਼ ਦੀ ਬਹੂ ਕਿਹੜੇ ਵਿਦੇਸ਼ੀ ਆ ਵੀ ਦੱਸ ਦਿਓ। ਠੀਕ ਹੈ, ਉਹ ਵਿਦੇਸ਼ੀ ਨਹੀਂ, ਵਿਦੇਸ਼ੀ ਵਿਚਾਰਧਾਰਾ, ਜਿਹੜੀ ਤੁਹਾਡੀ ਵਿਚਾਰਧਾਰਾ ਵਿਦੇਸ਼ੀ ਵਿਚਾਰਧਾਰਾ। ਠੀਕ ਹੈ, ਭਰਦਾ ਸਾਹਿਬ ਤੁਹਾਡੀ ਗੱਲ ਆ ਗਈ, ਤੁਸੀਂ ਅੰਗਰੇਜ਼ਾਂ ਨਾਲ ਮਿਲ ਕੇ, ਰਠੌਰ ਸਾਹਿਬ ਨਾਲ ਮਿਲ ਕੇ ਤੁਸੀਂ ਇਹ ਵਿਚਾਰਧਾਰਾ ਜਿਹੜੀ ਬਣਾਈ ਵਾਮਪੰਥੀਆਂ ਨਾਲ ਮਿਲ ਕੇ ਬਣਾਈ ਹੈ ਨਾ, ਉਹਦੀ ਲੜਾਈ ਹੈ। ਤੁਹਾਡਾ ਪੁਆਇੰਟ ਆ ਗਿਆ ਜੈ ਹਿੰਦ ਦਾ, ਤੁਹਾਡਾ ਤੁਸੀਂ ਲੋ ਕਰਦੇ, ਤੁਹਾਡਾ ਪੁਆਇੰਟ ਆ ਗਿਆ ਭਰਦਾ ਸਾਹਿਬ, ਰਠੌਰ ਸਾਹਿਬ, ਇੱਕ ਵਿਚਾਰਧਾਰਾ ਦੀ ਲੜਾਈ ਹੈ ਕੀ ਹੈ, ਵਿਚਾਰਧਾਰਾ ਦੀ ਲੜਾਈ ਹੈ। ਠੀਕ ਹੈ, ਮੈਂ ਤੁਹਾਡੇ ਪੁਆਇੰਟ ਤੇ ਆ ਰਿਹਾ ਭਰਦਾ ਸਾਹਿਬ, ਇਹ ਵਿਚਾਰਧਾਰਾ ਦਾ ਵਿਰੋਧ ਆ ਜਿਹੜਾ ਤੁਸੀਂ ਜਾਣ ਬੁੱਝ ਕੇ ਕਰਦੇ ਹੋ, ਵਿਰੋਧ ਕਰਨੀ ਤੁਹਾਡੇ ਕੋਲ ਕੁਛ ਹੈ ਨਹੀਂ, ਇਹਨਾਂ ਦਾ ਇਲਜ਼ਾਮ ਹੈ। ਬਿਲਕੁਲ, ਗੱਲ ਇਹ ਹੈ ਕਿ ਹੁਣ 2019 ਆ ਗਿਆ ਜੀ, ਰਾਮ ਮੰਦਿਰ ਦਾ ਮਸਲਾ ਜਿਹੜਾ ਇਹਨਾਂ ਨੇ ਹੁਣ ਪਿਛਲੇ 5-4 ਮਹੀਨਿਆਂ 'ਚ ਉਹਨੂੰ ਅੱਗ ਦਿੱਤੀ ਸੀਗੀ, ਬਾਲਿਆ ਸੀਗਾ, ਉਹ ਇਸ ਇਲੈਕਸ਼ਨਾਂ ਦੇ ਅੰਦਰ ਖਤਮ ਹੋ ਗਿਆ, ਲੋਕਾਂ ਨੇ ਉਹਨੂੰ ਅਕਸੈਪਟ ਨਹੀਂ ਕੀਤਾ। ਹੁਣ 2019 ਵਾਸਤੇ ਕੋਈ ਨਵੀਂ ਚੀਜ਼ ਇਹਨਾਂ ਨੇ ਪੈਦਾ ਕਰਨੀ ਸੀ, ਉਹ ਇਹ ਕੋਸ਼ਿਸ਼ ਕਰ ਰਹੇ ਹਾਂ। ਗੁਜਰਾਤ ਮਾਡਲ ਜਿਹੜਾ, ਇਹ ਵਿਦੇਸ਼ੀ ਭਜਾਓ ਸਵਦੇਸ਼ੀ ਅਪਣਾਓ ਜੀ ਜਿਹੜੇ ਗੱਲਾਂ ਕਰ ਰਹੇ ਨੇ, ਗੁਜਰਾਤ ਮਾਡਲ ਜਿੱਥੇ ਸਾਰੇ ਡਿਵੈਲਪਮੈਂਟ ਦੇ ਕੰਮ ਚਾਈਨੀਜ਼ ਕੰਪਨੀਆਂ ਕਰ ਰਹੀਆਂ ਨੇ, ਈਵਨ ਕਿ ਨਰਮਦਾ ਨਹਿਰ ਬਣੀ ਆ ਉਹ ਵੀ ਚਾਈਨੀਜ਼ ਕੰਪਨੀ। ਬਹੁਤ ਮਹੱਤਵਪੂਰਨ ਪੁਆਇੰਟ ਹੈ, ਚਾਈਨੀਜ਼ ਕੰਪਨੀ, ਇਹ ਮੇਕ ਇਨ ਇੰਡੀਆ ਸਵਦੇਸ਼ੀ ਦੀ ਗੱਲ ਕਰਦੇ ਆ। ਫਿਰ ਇਹ ਕਰਦੇ ਆ ਜੀ, ਦੇਸ਼ ਦੇ ਟੁਕੜੇ ਹੋ ਰਹੇ ਆ। ਦੱਸੋ 70 ਸਾਲ 'ਚ ਕਿਹੜੇ ਮੁਲਕ ਦੇ ਟੁਕੜੇ ਹੋ ਗਏ ਜਦ ਦੀ ਆਜ਼ਾਦ ਹੋਈ ਹੈ ਕਾਂਗਰਸ, ਔਰ ਇਹ ਵਿਚਾਰਧਾਰਾ ਦੀ ਗੱਲ ਕਰਦੇ ਆ। ਰਠੌਰ ਸਾਹਿਬ, ਰਠੌਰ ਸਾਹਿਬ, ਇੱਕ ਸਵਾਲ ਮੇਰਾ ਲੈ ਲਓ। ਰਠੌਰ ਸਾਹਿਬ, ਜੇ ਤੁਸੀਂ ਕਹਿ ਰਹੇ ਹੋ ਗੁਜਰਾਤ ਦੇ ਵਿੱਚ ਜਿੰਨੇ ਕੰਮ ਹੋ ਰਹੇ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਕਿ ਉੱਥੇ ਚਾਈਨੀਜ਼ ਕੰਪਨੀਆਂ ਕੰਮ ਕਰ ਰਹੀਆਂ, ਅਤੇ ਉਹ 'ਚ ਨਾਕਾਮੀ ਤੁਹਾਡੀ ਹੈ ਨਾ ਸਭ ਤੋਂ ਵੱਡੀ? ਤੁਸੀਂ ਇਹੋ ਜਿਹਾ ਸਿਸਟਮ ਨੇ ਡਿਵੈਲਪ ਕੀਤਾ, ਇੰਨੇ ਸਾਲ ਤੁਸੀਂ ਰਾਜ ਕੀਤਾ, ਕਿਉਂ ਚਾਈਨੀਜ਼? ਦੇਖੋ, ਜਦ 1947 'ਚ ਤੁਹਾਡੀ ਵੀ ਨਾਕਾਮੀ ਹੈ, ਭਾਰਤ ਆਜ਼ਾਦ ਹੋਇਆ, ਸਿੱਖਿਆ ਤੰਤਰ ਦਾ ਹਾਲ ਹੈ ਨਾ ਜਿਹੜਾ ਰੱਟ ਕਰਕੇ ਦੱਸ ਰਹੇ ਆ, ਮਾਫ਼ ਕਰਨਾ, ਉਹ 'ਚ ਵੀ ਤੁਹਾਡੀ ਨਾਕਾਮੀ ਹੈ, ਤੁਸੀਂ ਸਭ ਤੋਂ ਜ਼ਿਆਦਾ ਰਾਜ ਕੀਤਾ। ਜਦ 1947 'ਚ ਭਾਰਤ ਆਜ਼ਾਦ ਹੋਇਆ ਸੀ, ਤੁਸੀਂ ਦੇਖੋ ਸੂਈ ਤੋਂ ਲੈ ਕੇ ਜਹਾਜ਼ ਹਰ ਚੀਜ਼ ਬਾਹਰ ਤੋਂ ਆਉਂਦੀ, ਸਾਡੇ ਕੋਲ ਫੌਜ ਨਹੀਂ ਸੀ ਲੜਨੇ ਵਾਸਤੇ। ਔਰ ਇਹ ਵਿਚਾਰਧਾਰਾ ਦੀ ਗੱਲ ਜਿਹੜੀ ਕਰਦੇ ਆ ਨਾ, ਹੇਗੜੇਵਾਰ ਜੀ ਦੀ ਗੱਲ ਕਰਦੇ ਆ, ਉਹ ਕਾਂਗਰਸ ਦੇ ਮੈਂਬਰ ਸੀਗੇ, 1925 ਦਾ ਅਧਿਵੇਸ਼ਨ ਉਹਨਾਂ ਨੇ ਅਟੈਂਡ ਕੀਤਾ, ਲੇਕਿਨ ਉਹ ਹਿੰਦੂਵਾਦੀ ਸੀਗੇ। ਕਿਸੇ ਨੂੰ ਨਫ਼ਰਤ ਨਹੀਂ ਹੈ, ਨਫ਼ਰਤ ਤੁਸੀਂ ਪੈਦਾ ਕਰ ਰਹੇ ਹੋ। ਬੀਜੇਪੀ ਰਾਹੁਲ ਗਾਂਧੀ ਦਾ ਬਾਰ ਬਾਰ ਸਾਹਿਬ, ਅਗਰ ਤੁਸੀਂ ਬੋਲਣਾ ਮੈਂ ਨਹੀਂ ਬੋਲਾਂਗਾ, ਮੈਂ ਡਿਬੇਟ ਕਰਨ ਆਇਆ, ਮੈਂ ਲੜਾਈ ਕਰਨ ਨਹੀਂ ਆਇਆ। ਤੁਸੀਂ ਬੋਲੋ, ਤੁਸੀਂ RSS ਨੂੰ ਬੰਦ ਕਰਦੇ, ਤੁਸੀਂ ਬੋਲੋ, ਗੱਲ ਕਰੋ ਆਪਣੀ, ਆਪਣੇ ਟਾਈਮ 'ਚ ਕਰੋ, ਅਦਰਵਾਈਜ਼ ਅਸੀਂ ਗੱਲ ਨਹੀਂ ਹੈ, ਤੁਹਾਨੂੰ ਪਤਾ ਲੱਗੇ। ਆਦਰ ਸਾਹਿਬ, ਆਦਰ ਸਾਹਿਬ, ਬੋਲਣਾ ਜੀ, ਆਪਾਂ ਹਰ ਆਪਣੇ ਟਾਈਮ 'ਚ ਬੋਲਦੇ, ਲਿਖੋ ਤੁਸੀਂ ਟਾਈਮ, ਦੱਸੋ ਆਪਾਂ ਇੰਟਰਪਟ ਕਿਉਂ ਕਰਦੇ ਪਏ? ਤੁਸੀਂ ਆਪਣਾ ਪੁਆਇੰਟ ਲਿਖੋ, ਦੱਸੋ, ਹਰ ਕਿਸੇ ਨੂੰ ਰੋਕਦੇ ਨੇ, ਗੱਲ ਆਪ ਸਿੱਖਿਆ ਦੀ ਕਰੀ। ਮੈਂ ਕਾਗਜ਼ ਦੇ ਨਾਲ ਸਾਨੂੰ ਰੋਕ ਲਓ ਜੀ, ਗਲਤ ਬੋਲ ਰਹੇ। ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਆਪਾਂ 130 ਦਾ ਬਹੁਤ ਕੁਝ ਆਈ ਟੋਕਣੇ ਨੂੰ, ਬਹੁਤ ਕੁਝ ਹੈ, ਪਤਾ ਲੱਗੇ ਨਾ, ਇਦਾਂ ਡਿਬੇਟ ਨਹੀਂ ਹੋਈ, ਇਹ ਡਿਬੇਟ ਨਹੀਂ ਹੈ ਜੀ, ਇਹ ਡਿਬੇਟ ਨਹੀਂ ਹੈ, ਇਦਾਂ ਡਿਬੇਟ ਤੇ ਜੰਗ ਲੜਨ ਨਹੀਂ ਹੋਈ, ਅਸੀਂ ਵੀ ਤਲਵਾਰਾਂ ਲੈ ਕੇ ਜੰਗ ਲੜਨ ਆਏ ਆ, ਇਦਾਂ ਡਿਬੇਟ ਕਰਨ ਆਏ ਆ ਇੱਥੇ। ਇਹ ਵਿਚਾਰਧਾਰਾ ਦੀ ਗੱਲ ਹੈ, ਵਿਚਾਰਧਾਰਾ ਦੀ ਗੱਲ ਹੈ, ਵਿਚਾਰ ਤਾਂ ਸੁਣਦੇ ਨਹੀਂ ਪਏ ਤੁਸੀਂ ਲੋਕ। 1930 ਦੇ ਅੰਦਰ ਵੀ ਉਹਨਾਂ ਨੇ ਅਧਿਵੇਸ਼ਨ ਆਪਣਾ ਜਿਹੜਾ ਸੀਗਾ ਉਹ ਕਾਂਗਰਸ ਦਾ, ਉਸ ਸਮੇਂ RSS ਬਣਾ ਚੁੱਕੇ ਸੀਗੇ, ਫਿਰ ਵੀ ਅਟੈਂਡ ਕੀਤਾ। ਔਰ ਮੈਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਰਾਹੁਲ ਗਾਂਧੀ ਦੇ ਉੱਤੇ ਹਰ ਗੱਲ 'ਤੇ ਸਵਾਲ ਚੱਕਦੇ ਹੈ, ਜਦ ਉਹਨਾਂ ਦੀ ਦਾਦੀ ਜੀ ਦੀ ਡੈਥ ਹੋਈ, ਜਦ ਉਹਨਾਂ ਦੇ ਪਿਤਾ ਜੀ ਦੀ ਡੈਥ ਹੋਈ,
ਹਿੰਦੂ ਉਸਤੇ ਜਿਸ ਆਦਮੀ ਦਾ ਕੋਈ ਧਰਮ ਹੈ ਉਹ ਮੰਨਣਾ ਹੈ। ਇਹ ਸਾਡੀ ਜਿਹੜੀ ਡੈਮੋਕ੍ਰੇਟਿਕ ਸਿਸਟਮ ਹੈਗਾ ਤੇ ਨਾਂ ਤੇ ਸਿਆਸਤ ਹੋਗੀ, ਇਹ ਧਰਮ ਦੇ ਨਾਮ ਤੇ ਸਿਆਸਤ। ਇਹ ਦੁਆਰਾ ਇਸ਼ੂ ਤੁਸੀਂ ਲੋਕ ਵੀ ਕਰਦੇ ਪਏ ਹੋ, ਇਹ ਵੀ ਕਰਦੇ ਪਏ ਆ। ਹਰਜੀਤ ਸਿੰਘ ਗਰੇਵਾਲ, ਮੈਂ ਇੱਕ ਸਵਾਲ ਕੀਤਾ ਸੀਗਾ, ਨਵੇਂ ਸਾਲ ਮੌਕੇ ਕੁਛ ਇੱਕ ਨਵੀਂ ਚੀਜ਼ ਸੋਚੀ ਜਾਂਦੀ ਹੈ, ਨਵੀਂ ਚੀਜ਼ ਤੁਸੀਂ ਇਹ ਸੋਚੀ ਜੈ ਹਿੰਦ ਜੈ ਭਾਰਤ ਕਹਿਣਾ ਸ਼ੁਰੂ ਕਰੋ। ਯੈਸ ਸਰ ਤੋਂ ਕੀ ਇਤਰਾਜ ਹੈਗਾ? ਯੈਸ ਸਰ ਸਾਡੀ ਆਰਮੀ ਬੋਲਦੀ ਹੈ, ਡਿਫੈਂਸ ਵਾਲੇ ਬੋਲਦੇ ਆ, ਉਹਨਾਂ ਨੇ ਮਨਾ ਕਰ ਦੋਗੇ? ਕਿਹਨੂੰ ਕੋਈ ਮਨਾ ਕਰੋਗੇ? ਮੈਂ ਨਹੀਂ ਸਮਝਦਾ ਜੀ, ਜੈ ਹਿੰਦ ਵੀ ਬੋਲ ਦੇਣਗੇ, ਜੈ ਭਾਰਤ ਬੋਲ ਦੇਣਗੇ, ਉਹਦੇ 'ਚ ਕੀ ਨਹੀਂ? ਹਾਜ਼ਰੀ ਲਾਉਣ ਆਏ ਆ ਜਵਾਕ, ਉੱਥੇ ਵਿਦਿਆਰਥੀ, ਉੱਥੇ ਜੈ ਹਿੰਦ ਬੋਲਣਗੇ? ਦੂਸਰਾ, ਹੁਣ ਸਵਦੇਸ਼ੀ ਦੀ ਗੱਲ ਕਰ ਰਹੇ ਜੀ, ਸਵਦੇਸ਼ੀ ਕਨਸੈਪਟ ਆ, ਉਹ ਅਸੀਂ ਸਾਰੇ ਦੇਸ਼ ਵਾਸੀਆਂ ਦੇ ਲਈ ਜ਼ਰੂਰੀ ਆ। ਮਹਾਤਮਾ ਗਾਂਧੀ ਨੇ ਉਸਨੂੰ ਅਡੋਪਟ ਕੀਤਾ ਸੀ ਔਰ ਦੇਸ਼ ਵਾਸੀਆਂ ਨੂੰ ਪ੍ਰੇਰਣਾ ਦਿੱਤੀ ਸੀ ਸਰਦਾਰ ਪਟੇਲ ਦੀ ਮੂਰਤੀ ਦਾ। ਤੁਸੀਂ ਬਣਵਾ ਕੇ ਜੇ ਅਸੀਂ ਉਸ ਸਵਦੇਸ਼ੀ ਦੇ ਉੱਪਰ ਜ਼ੋਰ ਦਈਏ ਔਰ ਮੇਕ ਇਨ ਇੰਡੀਆ ਦੀ ਗੱਲ ਕਰੀਏ, ਔਰ ਕੁਛ ਚੀਜ਼ਾਂ ਫਿਰ ਵੀ ਐਸੀਆਂ ਨੇ ਸਾਡੇ ਦੇਸ਼ ਦੇ ਅੰਦਰ ਜਿਹੜੀ ਸਾਨੂੰ ਬਾਹਰੋਂ ਮਦਦ ਲੈਣੀ ਪੈਂਦੀ ਆ, ਬਾਹਰ ਅਸੀਂ ਵੀ ਜਾਂਦੇ ਹਾਂ, ਸਾਡਾ ਮੁਲਕ ਵੀ ਜਾਂਦਾ, ਤਾਂ ਮੈਂ ਨਹੀਂ ਸਮਝਦਾ ਕਿ ਉਹਦੇ 'ਚ ਕੋਈ ਇਤਰਾਜ਼ ਹੋਣਾ ਚਾਹੀਦਾ ਜਾਂ ਕੋਈ ਇਸ ਤਰ੍ਹਾਂ ਦੀ ਹਾਰਡ ਐਂਡ ਫਾਸਟ ਰੂਲ ਨੇ। ਪਰ ਸਵਦੇਸ਼ੀ ਸਾਡੀ ਪ੍ਰਮੁੱਖਤਾ ਹੋਣੀ ਚਾਹੀਦੀ ਹੈ ਉਸਨੂੰ, ਔਰ ਆਪਣੀਆਂ ਚੀਜ਼ਾਂ ਨੂੰ ਪ੍ਰਮੋਟ ਕਰਕੇ ਸਾਰੇ ਇੰਡੀਆ ਦੇ ਵਿੱਚ ਸਕੂਲਾਂ ਦੇ ਵਿੱਚ ਕਰੋਗੇ ਜਿੱਥੇ ਤੁਹਾਡੀ ਸਰਕਾਰ ਹੈ ਜਿਹੜਾ ਤੁਸੀਂ ਆ ਕੀਤਾ? ਸਾਡੀ ਉਹ ਗੁਜਰਾਤ ਸਰਕਾਰ ਦੀ ਸੋਚ ਆ, ਪਰ ਮੈਂ ਉਸਨੂੰ ਬੁਰਾ ਨਹੀਂ ਸਮਝਦਾ, ਭਾਰਤੀ ਜਨਤਾ ਪਾਰਟੀ ਉਸਨੂੰ ਬੁਰਾ ਨਹੀਂ ਸਮਝਦੀ। ਇਹ ਇੱਕ ਅੱਛੀ ਗੱਲ ਆ, ਜੈ ਹਿੰਦ ਔਰ ਜੈ ਭਾਰਤ। ਹਾਂਜੀ, ਪ੍ਰੋਫੈਸਰ ਮਨੀਸ਼ ਸਿੰਘ, ਸਮਾਜ ਸ਼ਾਸਤਰੀ ਹੋ ਤੁਸੀਂ ਪ੍ਰੋਫੈਸਰ ਮਨੀਸ਼ ਸਿੰਘ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਤੁਹਾਨੂੰ। ਬਿਲਕੁਲ ਬਿਲਕੁਲ, ਜੇ ਗੁਜਰਾਤ ਮਾਡਲ ਦਾ ਜ਼ਿਕਰ ਹੁੰਦਾ, ਗੁਜਰਾਤ ਮਾਡਲ ਕਿਤੇ ਥੋਪਿਆ ਤਾਂ ਨਹੀਂ ਜਾਵੇਗਾ? ਨਹੀਂ ਨਹੀਂ, ਉਹ ਤਾਂ ਦੇਖੋ ਤੁਸੀਂ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਕਿ ਜੇ ਅਜੇ ਤਾਂ ਇਹਨਾਂ ਦੇ ਹੱਥ ਕੋਈ ਸੱਤਾ ਉਹੋ ਜਿਹੀ ਸਿੱਧੇ ਤੌਰ 'ਤੇ ਹੈ ਨਹੀਂ, ਆਰਐਸਐਸ ਜੇ ਸਿੱਧੇ ਤੌਰ 'ਤੇ ਆਪਣੇ ਝੰਡੇ ਬੁੰਗੇ ਲਾ ਕੇ ਦੇਸ਼ 'ਤੇ ਰਾਜ ਕਰੂਗੀ, ਇਹ ਤਾਂ ਮਤਲਬ ਇੱਥੇ ਲੋਕ ਹਿਟਲਰ ਦੀ ਕਰਨ ਕਹਿਣ ਲੱਗ ਜਾਣਗੇ ਕਿ ਬਹੁਤ ਚੰਗਾ ਆ। ਇਸ ਕਿਸਮ ਦੀ ਜਿਹੜੀ ਸੋਚ ਇੱਥੇ ਸਾਨੂੰ ਬੈਠਿਆਂ ਨੂੰ ਨਹੀਂ ਜਿਹੜੇ ਸਟੂਡੀਓ ਦੇ ਵਿੱਚ ਬਖਸ਼ਦੇ, ਅਤੇ ਜੇ ਇਹਨਾਂ ਨੂੰ ਬਾਕੀ ਵਾਕਿਆ ਹੀ ਸੱਤਾ ਸਾਰੀ ਮਿਲ ਜੇ ਤਾਂ ਉਹ ਤਾਂ ਆਪਾਂ ਸਾਰੇ ਇਮੈਜਿਨ ਕਰ ਸਕਦੇ। ਮੈਂ ਹੁਣ ਇਹਨਾਂ ਨੇ ਵਿਚਾਰਧਾਰਾ ਦੀ ਗੱਲ ਕੀਤੀ ਹੈ, ਮੈਨੂੰ ਇਹ ਬਹੁਤ ਪਸੰਦ ਆਈ ਹੈ। ਮੈਂ ਇਹ ਗੱਲ ਕਹਿੰਦਾ ਕਿ ਜੋ ਬੰਚ ਆਫ ਥਾਟ ਵਿੱਚ ਗੁਰੂ ਗੋਲਵਾਲਕਰ ਜੀ ਨੇ ਲਿਖਿਆ, ਉਹਨਾਂ ਨੇ ਕਿਹਾ ਸਾਡੇ ਹਿੰਦੂ ਰਾਸ਼ਟਰ ਬਣਾਉਣ ਵਿੱਚ ਤਿੰਨ ਦੁਸ਼ਮਣ ਆ, ਇੱਕ ਆ ਮੁਸਲਮਾਨ, ਇੱਕ ਆ ਕ੍ਰਿਸਚੀਅਨ, ਤੀਜੇ ਆ ਕਮਿਊਨਿਸਟ। ਬਿਲਕੁਲ ਸੱਚਾਈ ਹੈ, ਤੇ ਫਿਰ ਮੈਂ ਸੱਚਾਈ ਹੈ, ਉਹ ਤੁਹਾਡੀ ਗੱਲ ਹੀ ਕਰਦੇ ਪਏ, ਤੁਹਾਡੀ ਗੱਲ ਹੀ ਕਰਦੇ, ਤੁਹਾਡੀ ਗੱਲ ਹੀ ਕਰਦੇ ਪਏ, ਗੱਲ ਕਰਦਾ ਹਾਂ। ਇੰਨੇ ਸਾਲ ਪਹਿਲਾਂ ਅਗਰ ਗੱਲ ਕਹੀ ਆ ਉਹ ਪ੍ਰੂਵ ਹੋ ਰਹੀ ਹੈ, ਮੈਂ ਇਹ ਕਹਿੰਦਾ ਵੀ ਉਹ ਕਹਿੰਦੇ ਉਹ ਪ੍ਰੂਵ ਹੋ ਰਹੀ ਹੈ, ਸਰ ਇਹ ਕਹਿੰਦੇ ਆ ਕਿ ਤਿੰਨ ਦੁਸ਼ਮਣ, ਇਸ ਕਰਕੇ ਖੁੱਲ੍ਹ ਕੇ ਕਹਿਣ ਨਾ, ਜਿਸ ਤਰ੍ਹਾਂ ਹੁਣੇ ਕਹਿ ਰਹੇ ਆ, ਜਦੋਂ ਅਸੀਂ ਪੁੱਛਦੇ ਆ ਕਿ ਤੁਹਾਡੇ ਮਨ ਵਿੱਚ ਵਿਦੇਸ਼ੀ ਕੌਣ ਆ, ਇਹ ਇਹਨਾਂ ਦੇ ਮਨ ਵਿਦੇਸ਼ੀ ਵਿਦੇਸ਼ੀ ਉਹ ਆ ਜਿਹਦੀ ਵਿਚਾਰਧਾਰਾ ਵਿਦੇਸ਼ੀ ਹੈ, ਬਸ ਫਿਰ ਇਹੀ ਤੁਹਾਡੀ ਵਿਚਾਰਧਾਰਾ ਦੇਸ਼ੀ, ਇਹੀ ਕਹਿ ਰਹੇ ਆ ਨਾ ਤੁਸੀਂ, ਉਹਦਾ ਵਿਰੋਧ ਆ ਸਾਡਾ, ਇਹੀ ਕਹਿ ਰਹੇ ਆ, ਤੁਸੀਂ ਵਿਦੇਸ਼ੀ ਤਾਂ ਨਹੀਂ ਹੋ, ਮੈਨੂੰ ਇਹ ਦੱਸੋ, ਤੁਸੀਂ ਤਾਂ ਨਹੀਂ ਵਿਦੇਸ਼ੀ, ਮੈਨੂੰ ਇਹ ਵਿਚਾਰਧਾਰਾ, ਇੱਕ ਮਿੰਟ ਤੁਸੀਂ ਮੈਨੂੰ ਇਹ ਦੱਸੋ ਕੀ ਕੋਈ ਗਾਂਧੀ ਜੀ ਨੇ ਕਿਹਾ ਸੀ, ਮਹਾਤਮਾ ਗਾਂਧੀ ਜੀ ਨੇ ਜਦੋਂ ਡਿਬੇਟ ਅੰਬੇਦਕਰ ਦੇ B.R. ਅੰਬੇਦਕਰ ਨਾਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਜੇ ਜਾਤੀ ਮਾਈਨਸ ਹਿੰਦੂ ਕੁਛ ਨਹੀਂ ਬਚਦਾ, ਇਸ ਕਰਕੇ ਵਰਨ ਸਿਸਟਮ ਜਿਹੜਾ ਔਰ ਜਾਤੀ ਜਿਹੜੀ ਆ ਉਹ ਹਿੰਦੂ ਸਿਸਟਮ ਦਾ ਆਧਾਰ ਹੈਗਾ ਆ। ਤੁਸੀਂ ਮੈਨੂੰ ਇਹ ਦੱਸੋ ਕਿ ਜਿਸ ਧਰਮ ਨੇ, ਜਿਸ ਸੋਚ ਨੇ, ਜਿਸ ਆਈਡੀਆਲੋਜੀ ਨੇ ਜਿਸ ਦੇ ਤੁਸੀਂ ਪੈਰੋਕਾਰ ਆ, ਦੇਸ਼ ਨੂੰ ਅੱਜ ਤੱਕ ਇੰਨਾ ਕਮਜ਼ੋਰ ਕੀਤਾ ਕਿ ਹਜ਼ਾਰ ਸਾਲ ਬਾਹਰੋਂ ਆ ਕੇ ਲੋਕ ਇੰਨੇ ਰਾਜ ਹੋਇਆ, ਉਹਨਾਂ ਨੇ ਮੰਦਰ ਲੁੱਟੇ, ਹੁਣ ਤੱਕ ਸੋਨੇ ਦੀ ਚਿੜੀ ਸੀ, ਇੱਕ ਮਿੰਟ ਪਲੀਜ਼, ਮੰਦਰ ਲੁੱਟੇ, ਨਾਮ ਸੀ ਮਸ਼ਹੂਰ, ਇੱਕ ਮਿੰਟ ਪਲੀਜ਼, ਆਏ ਵੱਡੀ ਵਿਚਾਰਧਾਰਾ ਆਈ ਲੁੱਟੇ ਵੀ ਲੁੱਟੇਰੇ ਦੀ, ਕਰ ਨਹੀਂ ਸਕਦੇ, ਇੱਕ ਮਿੰਟ ਪਲੀਜ਼, ਇੱਕ ਮਿੰਟ, ਉਹਦੇ ਨਾਲ ਸਾਰੇ ਕੰਮ ਹੋਇਆ, ਇੱਕ ਮਿੰਟ, ਤੁਸੀਂ ਦੇਸ਼ ਨੂੰ ਜਾਤੀਵਾਦ ਤੇ ਅੱਜ ਵੀ ਕਮਜ਼ੋਰ ਕੀਤਾ, ਉਦੋਂ ਵੀ ਕੀਤਾ, ਔਰ ਕੋਈ ਹਿੰਦੂ ਸਮਾਜ ਨੂੰ ਇਮੇਜਿਨ ਨਹੀਂ ਕਰ ਸਕਦਾ ਜਿਸ 'ਚ ਜਾਤ ਨਾ ਹੋਵੇ। ਠੀਕ ਹੈ, ਤੁਸੀਂ ਦੇਸ਼ ਨੂੰ ਇੱਕ ਕੀਤਾ ਹੁੰਦਾ ਤੇ ਤੁਹਾਨੂੰ ਅੱਜ ਤੁਹਾਡੀ ਜਾਤ ਜਿਹੜੀ ਬਾਹਰ ਦੀ ਜਾਤ ਹੈ ਨਾ, ਸਭ ਤੋਂ ਮਾੜੀ ਜਾਤ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਨਹੀਂ ਇਹਦਾ ਡਿਬੇਟ ਨਹੀਂ ਹੋਊਗੀ। ਡਾਕਟਰ ਗਰਗ, ਮੈਂ ਬ੍ਰੇਕ ਲੈਣੀ, ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ, ਨਵੇਂ ਸਾਲ 'ਤੇ ਨੈਸ਼ਨਲਿਜ਼ਮ ਦਾ ਕਿਹੜਾ ਪਾਠ ਪੜਾਇਆ ਜਾ ਰਿਹਾ? ਇਹ ਕੋਈ ਨੈਸ਼ਨਲਿਜ਼ਮ ਨਹੀਂ, ਇਹ ਕਹਿਣ ਦੀਆਂ ਗੱਲਾਂ ਨੇ, ਨੈਸ਼ਨਲ ਸਾਰੇ ਕਰਦੇ ਨੇ, ਜੈ ਹਿੰਦ ਸਾਰੇ ਬੋਲਦੇ ਨੇ, ਕੋਈ ਐਸਾ ਬੰਦਾ ਨਹੀਂ ਜਿਹੜਾ ਆਪਦੇ ਭਾਸ਼ਣ ਤੋਂ ਬਾਅਦ ਜੈ ਹਿੰਦ, ਮੈਂ ਵੀ ਬੋਲਦਾ, ਪਰ ਜੇ ਮੈਨੂੰ ਕੋਈ ਕਹੇ ਸਵੇਰੇ ਉੱਠ ਕੇ ਜਾਏ, ਮੈਂ ਬੰਦੇ ਨੂੰ ਮਿਲਦਾ, ਮੈਂ ਉਹਨੂੰ ਜੈ ਹਿੰਦ ਕਹਿੰਦਾ,
ਹਾਜ਼ਰੀ ਲਵਾਉਣ ਵਾਸਤੇ ਮੈਂ ਜੈ ਹਿੰਦ ਨਹੀਂ ਕਹਿਣ ਨੂੰ ਤਿਆਰ, ਇਹ ਕਿਉਂਕਿ ਹਾਜ਼ਰ ਲਾਉਣ ਵਾਲੇ ਹੋ ਰਿਹਾ। ਕੱਲ ਨੂੰ ਮੈਨੂੰ ਕਹਿਣਗੇ ਰੋਟੀ ਖਾਣ ਵੇਲੇ ਜੈ ਹਿੰਦ ਕਹਿ, ਨਹੀਂ ਨਹੀਂ ਹਾਜ਼ਰੀ ਕਹਿਣਾ ਜੈ ਹਿੰਦ ਕਹਿ, ਰਾਸ਼ਟਰ ਗਾਣਾ ਗਾਓ ਬਿਲਕੁਲ ਠੀਕ ਹੈ। ਇਸ ਕਰਕੇ ਇਹ ਗਲਤ ਹੈ, ਇਹ ਬਿਲਕੁਲ ਗਲਤ ਕਿਹਾ ਗਿਆ, ਕਿਉਂਕਿ ਇਹਨਾਂ ਕੋਲ ਸਿੱਖਿਆ ਨੂੰ ਸੁਧਾਰਨ ਦਾ, ਅੰਗਰੇਜ਼ੀ ਸਕੂਲਾਂ ਨੂੰ ਬੰਦ ਕਰਨ ਦਾ, ਮਾਤਾ ਭਾਸ਼ਾ ਸਿੱਖਿਆ ਦੇਣ ਦਾ ਕੋਈ ਅਲਟਰਨੇਟਿਵ ਨਹੀਂ ਹੈ, ਇਸ ਕਰਕੇ ਇਹ ਇਹਨਾਂ ਕੋਲ ਬਦਲ ਨਾ ਹੋਣ ਕਰਕੇ ਇਹ ਹੀ ਗੱਲਾਂ। ਇੱਕ ਛੋਟਾ ਜਿਹਾ ਵਕਫਾ ਲੈਂਦੇ ਹਾਂ, ਮਸਲਾ ਹਾਜ਼ਰੀ ਤੋਂ ਉੱਠਿਆ ਅਤੇ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਹਾਜ਼ਰੀ ਫਿਰ ਲਾਵਾਂਗੇ, ਪਰ ਇਹ ਹਾਜ਼ਰੀ ਜੈ ਹਿੰਦ ਵਾਲੀ ਨਹੀਂ ਹੋਵੇਗੀ, ਹਾਜ਼ਰੀ ਇਹੋ ਜਿਹੀ ਹੋਵੇਗੀ ਜਿਸ ਵਿੱਚ ਸਵਾਲ ਪੁੱਛੇ ਜਾਣਗੇ ਕਿ ਮੁਲਕ ਦਾ ਸਿੱਖਿਆ ਤੰਤਰ ਅਸੀਂ ਅੱਗੇ ਕਿਵੇਂ ਲਿਜਾ ਸਕਦੇ ਹੈਗੇ ਆ। ਜੇ ਸਿੱਖਿਆ ਤੰਤਰ ਚੰਗਾ ਹੁੰਦਾ ਤਾਂ ਸਾਡੇ ਇੱਥੋਂ ਦੇ ਨੌਜਵਾਨ ਆ, ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਵਿਦੇਸ਼ੀ ਮੁਲਕਾਂ ਦੇ ਵਿੱਚ ਪੜ੍ਹਨ ਲਈ ਨਾ ਜਾਂਦੀ, ਇੱਥੋਂ ਇੰਨਾ ਪੈਸਾ ਬਾਹਰ ਨਾ ਜਾਂਦਾ ਜੇ ਸਾਡਾ ਸਿੱਖਿਆ ਤੰਤਰ ਮਜ਼ਬੂਤ ਹੁੰਦਾ। ਜੇ ਜੈ ਹਿੰਦ ਜੈ ਭਾਰਤ ਕਿਹਾ ਕਿ ਸਾਡਾ ਸਿੱਖਿਆ ਤੰਤਰ ਮਜ਼ਬੂਤ ਹੋਣਾ ਤਾਂ ਇਕੱਲੀ ਫਿਰ ਹਾਜ਼ਰੀ ਲਾਉਂਦੇ ਰਹੀਓ, ਜਿਹੜੇ ਸਕੂਲਾਂ ਵਿੱਚ ਹਾਜ਼ਰੀ ਜ਼ਰੂਰਤ ਹੈਗੀ ਜਿਹੜੀਆਂ ਚੀਜ਼ਾਂ ਦੀ, ਉਹਨਾਂ ਦੀ ਗੱਲ ਕੌਣ ਕਰੇਗਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਕੋਈ ਪੁੱਛ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਨਵੇਂ ਸਾਲ ਮੌਕੇ ਭਾਰਤ ਨੂੰ ਅੱਗੇ ਵਧਾਉਣ ਲਈ ਕਿਹੜੀ ਪੱਕਤੀ ਜ਼ਰੂਰਤ ਹੈਗੀ। ਅਗਰਵਾਲ ਸਾਹਿਬ, ਹਾਂਜੀ, ਤੁਸੀਂ ਰਾਸ਼ਟਰਵਾਦ ਦਾ ਜਿਹੜਾ ਉਹ ਠੇਕਾ ਤੁਸੀਂ ਲੈ ਰੱਖਿਆ, ਤੁਹਾਡੇ ਵਿਰੋਧੀ ਤੁਹਾਡੇ 'ਤੇ ਇਲਜ਼ਾਮ ਲਾਉਂਦੇ ਆ। ਨਹੀਂ, ਅਸੀਂ ਵਿਸ਼ੇਸ਼ ਤੌਰ 'ਤੇ ਕਮਿਊਨਿਜ਼ਮ ਜਿਹੜਾ ਹੈਗਾ ਉਹਦੀ ਵਿਚਾਰਧਾਰਾ ਦੇ ਨਾਲ, ਸਾਡੀ ਵਿਚਾਰਧਾਰਾ ਦੀ ਲੜਾਈ, ਸਾਡਾ ਕੋਈ ਇਸ ਤਰ੍ਹਾਂ ਦਾ ਯੁੱਧ ਨਹੀਂ ਹੈ। ਅਸੀਂ ਏਕਾਤਮ ਮਾਨਵ ਦਰਸ਼ਨ ਯੁਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤਾ, ਜਿਹਦੇ 'ਚ ਆਖਰੀ ਵਿਅਕਤੀ ਧਰਮ ਨਿਰਪੱਖ ਪਾਰਟੀ ਹੋ। ਬਿਲਕੁਲ ਬਿਲਕੁਲ, ਧਰਮ ਨਿਰਪੱਖ ਵੀ ਹਾਂ, ਹਰ ਹਿੰਦੁਸਤਾਨੀ ਨੂੰ ਅਸੀਂ ਆਪਣਾ ਪਾਰਟ ਐਂਡ ਪਾਰਸਲ ਮੰਨਦੇ ਹਾਂ, ਉਹਦੀ ਰਿਸਪੈਕਟ ਕਰਦੇ ਹਾਂ, ਉਹਦੀ ਤਰੱਕੀ ਦੀ ਗੱਲ ਅਸੀਂ ਕਰਦੇ ਹਾਂ। ਸਾਡੀ ਵਿਚਾਰਧਾਰਾ ਏਕਾਤਮ ਮਾਨਵ ਦਰਸ਼ਨ ਜੋ ਸਨ ਯੁਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤੀ, ਉਹ ਉਸੇ ਦੀ ਗੱਲ ਕਰਦੀ ਹੈ। ਅਸੀਂ ਉਹੀ ਵਿਚਾਰਧਾਰਾ 'ਤੇ ਕੈਡਰ ਦਾ ਨਿਰਮਾਣ ਕੀਤਾ। ਜੈ ਭਾਰਤ ਕਹਿ ਕੇ ਕੀ ਸਾਡੇ 'ਚ ਜ਼ਿਆਦਾ ਦੇਸ਼ ਭਗਤੀ ਆ ਜੂਗੀ? ਬਿਲਕੁਲ ਆ ਜੂਗੀ, ਬਿਲਕੁਲ ਕਿਵੇਂ ਆ ਜੂਗੀ, ਕਿਉਂਕਿ ਜਿਹਦੇ 'ਤੇ ਹਜ਼ਾਰ ਸਾਡੇ ਦੇਸ਼ ਭਗਤਾਂ ਨੇ ਜੋ ਉਹ ਸੰਘਰਸ਼ ਕੀਤਾ, ਜੋ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਨੂੰ ਆਜ਼ਾਦੀ ਦਾ ਸਾਹ ਲੈਣ ਦੀ ਗੱਲ ਕੀਤੀ, ਜੋ ਲੋਕ ਅੱਜ ਸਾਡੇ ਖਿਲਾਫ਼ ਬੋਲਦੇ ਨੇ ਉਹਨਾਂ ਨੂੰ ਵੀ ਬੋਲਣ ਦੀ ਆਜ਼ਾਦੀ ਦਿੱਤੀ ਉਹਨਾਂ ਨੇ, ਉਸ ਵੇਲੇ ਨਹੀਂ ਬੋਲ ਸਕਦੇ ਸੀ, ਅਤੇ ਉਹਨਾਂ ਦੇਸ਼ ਭਗਤਾਂ ਨੇ ਜੈ ਹਿੰਦ ਜੈ ਭਾਰਤ ਤੁਹਾਡੇ ਮੁਤਾਬਕ ਸਾਰੇ ਸਕੂਲਾਂ ਦੇ ਵਿੱਚ ਯੈਸ ਸਰ ਪ੍ਰੈਜ਼ੈਂਸ ਸਰ ਬੰਦ ਹੋਣਾ ਚਾਹੀਦਾ? ਨਹੀਂ, ਜੈ ਹਿੰਦ ਜੈ ਭਾਰਤ ਕਹਿਣਾ ਚਾਹੀਦਾ, ਕਿਉਂ ਨਹੀਂ ਕਹਿਣਾ ਚਾਹੀਦਾ? ਹਰ ਇੱਕ ਕਹਿਣਾ ਚਾਹੀਦਾ। ਦੇਖੋ, ਆਰਐਸਐਸ ਦੇ ਮਨ ਵਿੱਚ ਇੱਕ ਬੈਠਾ ਹੋਇਆ ਕਿ ਸਿਰਫ ਤੇ ਸਿਰਫ ਹਿੰਦੂ ਜਿਹੜੇ ਆ ਉਹ ਰਾਸ਼ਟਰਵਾਦੀ ਹੈ, ਬਾਕੀ ਜੇ ਜਦ ਤੱਕ ਉਹ ਬਾਰ ਬਾਰ ਇਸ ਗੱਲ ਦਾ ਪ੍ਰੂਫ ਦੇਣ ਕਿ ਉਹ ਵੀ ਦੇਸ਼ ਭਗਤ ਹੈਗੇ ਆ, ਇਸੇ ਕਰਕੇ ਬਾਰ ਬਾਰ ਉਹ ਬੱਚਿਆਂ ਬਚਪਨ ਤੋਂ ਲੈ ਕੇ ਜਿਹੜੇ ਆ ਉਹ ਜੈ ਹਿੰਦ ਜੈ ਭਾਰਤ ਬੋਲਦੇ। ਦੇਸ਼ ਭਗਤੀ ਦਾ ਸਬੂਤ ਹੋ ਜੇ ਮੇਰੇ ਤੋਂ ਲੈਣਾ, ਮੇਰੇ ਤੋਂ ਕਿਵੇਂ ਲਓਗੇ ਤੁਸੀਂ? ਮੈਂ ਕਿਵੇਂ ਦਊਂਗਾ ਸਬੂਤ? ਜਿਹੜਾ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਦੇਸ਼ ਭਗਤ ਉਹ ਆ ਜਿਹੜਾ ਦੇਸ਼ ਦੇ ਲੋਕਾਂ ਲਈ ਕੰਮ ਕਰਦਾ, ਦੇਸ਼ ਦੇ ਲੋਕਾਂ ਲਈ ਚੰਗਾ ਸੋਚਦਾ, ਉਹਨਾਂ ਦੇਸ਼ ਭਗਤੀ ਤਾਂ ਫਿਰ ਉਹੀ ਹੈ ਨਾ। ਉਹ ਸਿੱਖਿਆ ਤੰਤਰ ਦੀ ਗੱਲ ਕਿਉਂ ਨਹੀਂ ਹੋ ਰਹੀ ਜਿਹੜਾ ਚੰਗਾ ਕੰਮ ਕੀਤਾ ਜਾਵੇ? ਉਹ ਦੇ ਤੇ ਰਿਹਾ ਦੀਨਾਨਾਥ ਬਤਰਾ, ਜਿੱਥੇ ਇਤਿਹਾਸ ਦੀ ਜਗ੍ਹਾ ਮਿਥਿਹਾਸ ਕਿਤਾਬਾਂ ਦੇ ਵਿੱਚ ਲਾਤਾ ਗੁਜਰਾਤ ਦੇ ਵਿੱਚ, ਔਰ ਜਿੱਥੇ ਸਾਇੰਸ ਦੀ ਜਗ੍ਹਾ ਆਪਣਾ ਸੁਪਰਸਟੀਸ਼ਨ ਲਾ ਦਿੱਤਾ, ਔਰ ਉਹਨਾਂ ਦਾ ਬਾਰ ਬਾਰ ਇਹ ਕਿਹਾ ਜਾਂਦਾ ਦੀਨਾਨਾਥ ਬਤਰਾ ਕਿ ਦੇਸ਼ ਦੇ ਵਿੱਚੋਂ ਦੋ ਚੀਜ਼ਾਂ ਨੂੰ ਬਾਹਰ ਕੱਢੋ, ਐਜੂਕੇਸ਼ਨ ਚੋਂ ਬਾਹਰ ਕੱਢੋ, ਮਾਰਕਸ ਤੇ ਮਕੌਲੇ ਨੂੰ ਬਾਹਰ ਕੱਢੋ। ਤਕਨੀਕੀ ਸਵਾਲ ਲੈਣਾ, ਬਹੁਤੇ ਸਕੂਲਾਂ ਦੇ ਵਿੱਚ ਹੁਣ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਉਣੇ ਆ, ਮਾਡਲ ਸਕੂਲ ਬਣਾਉਣੇ ਹੈਗੇ ਆ, ਉਹਦੇ ਵਿੱਚ ਚਰਚਾ ਚੱਲ ਰਹੀ ਹੈਗੀ ਆ ਕਿ ਬਾਇਓਮੈਟ੍ਰਿਕ ਵਾਲੇ ਦੌਰ ਦੇ ਵਿੱਚ, ਬਾਇਓਮੈਟ੍ਰਿਕ ਵਾਲੇ ਦੌਰ ਦੇ ਵਿੱਚ ਅਸੀਂ ਜੈ ਹਿੰਦ ਜੈ ਭਾਰਤ ਵਾਲੀ ਗੱਲ ਕਹਿੰਦੇ, ਬਾਇਓਮੈਟ੍ਰਿਕ ਵਿੱਚ ਵੀ ਅਸੀਂ ਫਿਰ ਥੈਂਕ ਯੂ ਵੈਲਕਮ ਦੀ ਜਗ੍ਹਾ ਤੇ ਇਹ ਭਰਾਂਗੇ ਜੈ ਹਿੰਦ ਜੈ ਭਾਰਤ, ਉਹ ਬਾਇਓਮੈਟ੍ਰਿਕ ਮਸ਼ੀਨ ਵੀ ਬੋਲੇ। ਛੋਟੀ ਛੋਟੀ ਗੱਲਾਂ ਕਹਿਣਾ, ਸਾਡੀ ਸਮੱਸਿਆ ਕਿੱਥੇ ਹੈ? ਅਸੀਂ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਪਹਿਲੀ ਗੱਲ, ਜਿਨ ਮਨ ਹੋਰ ਮੁੱਖ ਹੋਰ ਸੇ ਕਾਂਡੇ ਕੱਚਿਆ, ਸਾਡਾ ਜਿਹੜਾ ਅਸੀਂ ਆ ਹੁਣੀ ਨਵੇਂ ਸ਼ਹਿਰ ਸਾਲ ਦੀ ਗੱਲ ਹੋ ਰਹੀ ਸੀ, ਜਿਹੜਾ ਸਾਡਾ ਫਾਈਨੈਂਸ਼ੀਅਲ ਈਅਰ ਹੁੰਦਾ ਸੀ ਉਹ ਤਕਰੀਬਨ ਸਾਡੇ ਜਿਹੜਾ ਇੱਥੇ ਦੇਸੀ ਸਾਲ ਸੀ ਉਹਦਾ, ਕਿਉਂਕਿ ਸਾਡੀ ਖੇਤੀਬਾੜੀ ਉੱਦਾਂ ਸੀ। ਇਹ ਸਰਕਾਰ ਨੇ ਆ ਕੇ ਕਹਿੰਦਾ ਅਸੀਂ ਤਾਂ ਜਨਵਰੀ 'ਚ ਬਜਟ ਪੇਸ਼ ਕਰਿਆ ਕਰਾਂਗੇ, ਉਹਨੂੰ ਇੱਕ ਚੇਤ ਕਰਦੇ ਐ, ਅਸੀਂ ਸਾਡੇ ਡੁਪਲੀ ਔਰ ਵੱਡੀ ਵੱਡੀ ਉਹ ਗੱਲ ਸੀ, ਆਲਰੇਡੀ ਚੱਲ ਰਿਹਾ ਸੀ, ਸਿਰਫ ਡੇਟ ਚੇਂਜ ਕਰਨੀ ਸੀ ਮਾੜੀ ਜੀ, ਅਸੀਂ ਪਿੱਛੇ ਲੈ ਕੇ ਗਿਆ, ਅੰਗਰੇਜ਼ਾਂ 'ਤੇ ਲੈ ਕੇ ਗਿਆ, ਇਹ ਅਸੀਂ ਕਹਿੰਦੇ ਹਾਂ ਅਤੇ ਅਸੀਂ ਕਰਿਆ ਵੀ ਅਸੀਂ ਕਰਾਂਗੇ ਜੀ, ਅਸੀਂ ਤਾਕਤ 'ਚ। ਹੁਣ ਦੂਜੀ ਗੱਲ, ਦੂਜੀ ਗੱਲ ਇਹ ਹੈ ਵੀ ਜਦ ਅਸੀਂ ਸਕੂਲਾਂ ਦਾ ਸੁਧਾਰ ਕਰਨਾ ਹੈ, ਅਸੀਂ ਸਿੱਖਿਆ ਦਾ ਸੁਧਾਰ ਕਰਨਾ ਹੈ, ਉਹ ਸਿੱਖਿਆ ਦੇ ਸੁਧਾਰ 'ਚ ਪਹਿਲੀ ਗੱਲ ਕੌਨਸਟੀਟਿਊਸ਼ਨ, ਜਿਹੜੇ ਕੌਨਸਟੀਟਿਊਸ਼ਨ ਗਰੇਵਾਲ ਸਾਹਿਬ ਨੇ ਗੱਲ ਕਰੀ ਹੈ, ਕੌਨਸਟੀਟਿਊਸ਼ਨ ਬੜੇ ਇੰਨੇ ਸੰਘਰਸ਼ ਤੋਂ ਬਾਅਦ, ਇੰਨੀਆਂ ਜੇਲ੍ਹਾਂ ਤੋਂ ਬਾਅਦ ਬਣਿਆ। ਕਾਨਸਟੀਟਿਊਸ਼ਨ ਮੈਨੂੰ ਆਜ਼ਾਦੀ ਦਿੰਦਾ ਵਿਚਾਰ ਰੱਖਣ ਦੀ, ਮੈਂ ਕਮਿਊਨਿਸਟ ਹੋਵਾਂ, ਮੈਂ ਹਿੰਦੂ ਹੋਵਾਂ, ਮੈਂ ਸਿੱਖ ਹੋਵਾਂ, ਮੈਂ ਮੁਸਲਮਾਨ ਹੋਵਾਂ, ਮੈਂ ਈਸਾਈ ਹੋਵਾਂ, ਮੈਂ ਦੇਸ਼ ਭਗਤ ਹੋਣਾ ਚਾਹੀਦਾ, ਇੱਥੋਂ ਦਾ ਵਸ਼ਿੰਦਾ ਹੋਣਾ ਚਾਹੀਦਾ, ਮੈਨੂੰ ਆਪਣੇ ਵਿਚਾਰ ਰੱਖਣ, ਮੈਂ ਨਾ ਹੀ ਕਿਸੇ ਨੂੰ ਧਰਮ ਨੂੰ ਮੰਨਣਾ, ਮੈਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ। ਜੇ ਮੇਰੇ ਵਿਚਾਰ 'ਤੇ ਕੁਐਸਚਨ ਕਰਿਆ ਜਾਂਦਾ, ਮੈਨੂੰ ਰੋਕਿਆ ਜਾਂਦਾ, ਜਿੰਨਾ ਚਿਰ
ਚਾਹੇ ਉਹ 84 ਚ ਹੋਇਆ ਤੁਸੀਂ ਵੀ ਸ਼੍ਰੀਮਾਨ ਜੀ ਉਸੇ ਛਿੜਿਆ ਮੈਂ ਤੁਹਾਡੇ ਕੋਲ ਆ ਰਿਹਾ ਤੁਹਾਡੇ ਕੋਲ ਆ ਰਿਹਾ ਤੁਹਾਡੇ ਕੋਲ ਆ ਰਿਹਾ ਉਸੇ ਛਿੜਿਆ ਅੰਦਰ ਦੇ ਤੁਹਾਡੇ ਕੋਲ ਆ ਰਿਹਾ ਪਰਦਾ ਸਾਹਿਬ ਤੁਹਾਡੇ ਕੋਲ ਆ ਰਿਹਾ ਮੈਂ ਸ਼ਿਕਾਰ ਰਹਾਂਗਾ ਹਿੰਦੂਆਂ ਨੂੰ ਦੁਤਕਾਰਨਾ ਇਹਨਾਂ ਨੂੰ ਤੁਹਾਨੂੰ ਇਹ ਆਜ਼ਾਦੀ ਮਿਲ ਗਈ ਹਿੰਦੂਆਂ ਦੀ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ ਤੁਹਾਨੂੰ ਇਹ ਆਜ਼ਾਦੀ ਮਿਲ ਗਈ ਤੁਸੀਂ ਪਤਾ ਨਹੀਂ ਉਹਨੇ ਗ੍ਰੰਥ ਪੜ੍ਹੇ ਸਾਨੂੰ ਆਜ਼ਾਦੀ ਨਹੀਂ ਹੈ ਹਿੰਦੂਆਂ ਨੂੰ ਤੁਹਾਨੂੰ ਆਜ਼ਾਦੀ ਹੈ ਐਵੇਂ ਨਾ ਬਹੁਤ ਤੁਸੀਂ ਆਜ਼ਾਦੀਆਂ ਲੈ ਕੇ ਜਾਂਦੇ ਹੋ ਤੁਸੀਂ ਕਿੰਨੇ ਵੇਦ ਪੜ੍ਹੇ ਨੇ ਪਤਾ ਵੀ ਕੋਸ਼ਿਸ਼ ਬਣਿਆ ਕਿਤਾ ਕਾਲੇ ਵਾਸਤੇ ਬਣਿਆ ਸਾਡੇ ਵੇਦ ਸਦੇ ਵਿੱਚ ਕਿੰਨੀਆਂ ਸਿਮਟਾਂ ਆਪਾਂ ਜਿਹਦੀ ਗੱਲ ਕਰ ਰਹੇ ਆਪਾਂ ਨੇ ਜਿੱਦਾਂ ਅਟੈਕ ਲਗਾ ਉਹਦੇ ਤਾਂ ਮਾਰੇ ਅਸੀਂ ਉਸੇ ਜਿਹੜੇ ਦੇ ਮਾਰੇ ਇੱਕ ਮਿੰਟ ਪਲੀਜ਼ ਇੱਕ ਮਿੰਟ ਪਾਰਦਾ ਸਾਹਿਬ ਇੱਕ ਮਿੰਟ ਡਟ ਕਰ ਡਟ ਕਰਕੇ ਇੱਕ ਵਾਰ ਡਟ ਕਰਕੇ ਗੱਲ ਪ੍ਰਾਨ ਪੜੇ ਡਟ ਕਰਕੇ ਗੱਲਾਂ ਮਾਰ ਦਿਓ ਡਟ ਕਰਕੇ ਮੇਰਾ ਸਵਾਲ ਕੀਤਾ ਪੜਿਆ ਮਹਾਰਾਜ ਅਸੀਂ ਪੁੱਛਿਆ ਸਾਨੂੰ ਪਤਾ ਡਟ ਕਰ ਸਾਨੂੰ ਪਤਾ ਮੈਂ ਪੜੇ ਨੇ ਸਾਰੇ ਡਟ ਕਰ ਕੋਲ ਰੱਖੇ ਹੋਏ ਨੇ ਡਟ ਕਰ ਮੇਰੇ ਤੁਹਾਡੇ ਇਹ ਵੀ ਬੈਠਾ ਤੁਹਾਡੇ ਇੱਕ ਮਿੰਟ ਪਲੀਜ਼ ਪਾਰਦਾ ਸਾਹਿਬ ਇੱਕ ਮਿੰਟ ਤੁਸੀਂ ਮੁਸਲਮਾਨਾਂ ਦਾ ਜ਼ਿਕਰ ਕੀਤਾ ਤੁਸੀਂ ਕਾਮਰੇਡ ਦਾ ਜ਼ਿਕਰ ਕੀਤਾ ਤੁਸੀਂ ਹੋਰ ਵੀ ਕਈ ਜ਼ਿਕਰ ਕੀਤੇ ਹੈਗੇ ਮੁਲਕ ਨੂੰ ਵੰਡ ਕੌਣ ਰਿਹਾ ਤੁਸੀਂ ਲੋਕ ਵੰਡ ਰਹੇ ਹੋ ਜਾਂ ਘੱਟ ਗਿਣਤੀਆਂ ਵੰਡ ਰਹੀਆਂ ਕੌਣ ਵੰਡ ਰਿਹਾ ਅਸੀਂ ਮੁਸਲਮਾਨ ਦਾ ਵਿਰੋਧ ਨਹੀਂ ਕਰਦੇ ਨਾ ਹੀ ਵਾਮਪੰਥੀਆਂ ਦਾ ਵਿਰੋਧ ਕਰਦੇ ਕਿਸ ਚੀਜ਼ ਦਾ ਵਿਰੋਧ ਕਰਦੇ ਮੈਂ ਦੱਸਦਾ ਉਹ ਮੁਸਲਮਾਨ ਉਹ ਜਿਹੜਾ ਸਾਡੇ ਫੌਜੀਆਂ ਦੇ ਉੱਤੇ ਪੱਥਰ ਮਾਰਦਾ ਜਿਹੜਾ ਸਾਡੇ ਫੌਜੀਆਂ ਨੂੰ ਮਾਰਦੇ ਆ ਅਸੀਂ ਉਹਨਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਦੇਸ਼ ਦੋਈ ਹੋ ਵਾਮਪੰਥੀਆਂ ਨੂੰ ਜਿਹੜੇ ਪੱਥਰ ਮਾਰਦੇ ਆ ਨਾ ਜਿਹੜੇ ਅਟੈਕ ਕਰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੈਗਾ ਇੱਕ ਮਿੰਟ ਉਹਨਾਂ ਦਾ ਕੋਈ ਧਰਮ ਨਹੀਂ ਹੈਗਾ ਜਦੋਂ ਪੱਥਰ ਵੱਜ ਰਿਹਾ ਉਹ ਦਹਿਸ਼ਤ ਕਰਦਾ ਇਹ ਅੱਤਵਾਦ ਦੇ ਕਰਾਂ ਭਾਰਤ ਤੇਰੇ ਪਿੱਛੇ ਹੋ ਗਏ ਗਾੜ ਅਸੀਂ ਉਹਨਾਂ ਦੇ ਕਾਰਖਾਨੇ ਦੇ ਅੰਦਰ ਪੱਥਰ ਮਾਰਦੇ ਆ ਗੋਲੀਆਂ ਮਾਰਦੇ ਆ ਉਹ ਕੌਣ ਨੇ ਜਦੋਂ ਪੱਥਰ ਵੱਜ ਰਹੇ ਆ ਕਿੰਨੇ ਉੱਥੇ ਜਿਹੜੇ ਮੁਸਲਮਾਨ ਨੇ ਕਸ਼ਮੀਰੀ ਉਹ ਮਾਰ ਰਹੇ ਆ ਆਪਾਂ ਫੌਜੀ ਕਿਉਂ ਅੱਗੇ ਕਿਉਂ ਤੁਹਾਡੇ ਵਰਗੇ ਤੁਸੀਂ ਕਿਉਂ ਨਹੀਂ ਜਾਂਦੇ ਫੌਜ ਦੇ ਲੋਕਾਂ ਦਾ ਇੰਟਰਸਟ ਹੈ ਨਹੀਂ ਗੱਲਾਂ ਤੁਸੀਂ ਕਿਉਂ ਨਹੀਂ ਜਾਂਦੇ ਬੰਟਾ ਨਹੀਂ ਕਰ ਰਹੇ ਅਸੀਂ ਜਾਣ ਬੁੱਝ ਕੇ ਭੇਜਦੇ ਹਾਂ ਨਹੀਂ ਪਾਦਾ ਸਾਹਿਬ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਕਿਉਂਕਿ ਤੁਸੀਂ ਭੇਜਣ ਕਿਹਦੇ ਹੋਏ ਹੋ ਤੁਸੀਂ ਭੇਜਦੇ ਹੋ ਲੋਕਾਂ ਦੇ ਉਸ ਤੇ ਇੱਥੇ ਸੀ ਸੈਮੀਨਾਰ ਕਰ ਰਹੇ ਸੀ ਉਦੋਂ ਤੇ ਅਟੈਕ ਕਰਿਆ ਗਿਆ ਕਰਵਾਏ ਤੁਸੀਂ ਅੰਦਰ ਜਿਹੜੇ ਫੌਜੀ ਫੌਜੀ ਨੂੰ ਲੋਕਾਂ ਨੂੰ ਵਿਚਾਰ ਨਹੀਂ ਦੇ ਰਹੇ ਫੌਜੀ ਨੂੰ ਗੋਲੀ ਮਾਰ ਕੇ ਪੱਥਰ ਮਾਰਦੇ ਤੁਸੀਂ ਨਹੀਂ ਆਂਦੇ ਉਸ ਵੇਲੇ ਇੱਕ ਮਿੰਟ ਪਲੀਜ਼ ਕਿਉਂਕਿ ਅਸੀਂ ਉਸ ਵੇਲੇ ਆਂਦੇ ਹੋ ਜਿਹੜੇ ਅਸਲ ਤੋਂ ਵੱਡੀ ਰੋ ਮਾਰ ਪੈਂਦੀ ਤੁਸੀਂ ਉਸ ਵੇਲੇ ਆਂਦੇ ਹੋ ਬੋਲਣ ਨਹੀਂ ਦਿੰਦਾ ਮਾਰਨ ਤੱਕ ਫੌਜੀ ਦੇ ਟਾਈਮ ਤੇ ਤੁਸੀਂ ਆਂਦੇ ਇੱਕ ਮਿੰਟ ਪਲੀਜ਼ ਸੈਮੀਨਾਰ ਦਾ ਕਿਸਾਨ ਭਵਨ ਭੰਨਿਆ ਇੱਕ ਮਿੰਟ ਪਲੀਜ਼ ਆਰਐਸਐਸ ਦੇ ਬੰਦਿਆਂ ਨੇ ਅੱਗੇ ਭੰਨਿਆ ਅੰਦਰ ਵਿਚਾਰ ਚੱਲ ਰਹੀ ਪ੍ਰਸੰਗ ਵਿੱਚ ਵਿਚਾਰ ਨਹੀਂ ਰੱਖਣਾ ਪੁਆਇੰਟ ਆ ਗਿਆ ਵਿਚਾਰ ਰੱਖਣ ਦੇਣਾ ਦੇਖ ਦੇ ਟੁੱਟਦਾ ਵਿਚਾਰ ਰੱਖਣਾ ਬੰਦ ਸਾਹਿਬ ਕੋਈ ਬੰਦ ਦੇਖੋ ਦੇਖਦੇ ਕਿਹੜਾ ਹੱਕ ਦਾ ਤਾਂ ਮੈਂ ਰੱਖੂ ਦੇਖ ਦੇ ਖਰਾਬ ਬੋਲ ਕੇ ਦੇਖੋ ਸਾਡਾ ਅਧਿਕਾਰ ਹੈ ਪਲੀਜ਼ ਸਾਡਾ ਕੀ ਅਧਿਕਾਰ ਹੈ ਦੇਖ ਦੇ ਖਰਾਬ ਬੋਲ ਦਾ ਅਧਿਕਾਰ ਹੈ ਜਿਹੜਾ ਹੋਣੀ ਹੈ ਸਾਨੂੰ ਨਹੀਂ ਮੰਨਦੇ ਤੁਸੀਂ ਬੋਲ ਕੇ ਦੇਖੋ ਦੇਖ ਦੇ ਖਰਾਬ ਪਾਰਦਾ ਸ਼ਾਂਤੀ ਦਾ ਰੱਖੋ ਪਾਰਦਾ ਸਾਹਿਬ ਪਾਰਦਾ ਸ਼ਾਂਤੀ ਰੱਖੋ ਡਟ ਕਰ ਡਟ ਕਰ ਜੈ ਨਹੀਂ ਤੋੜਿਆ ਡਟ ਕਰ ਡਟ ਕਰ ਵੀਰ ਭਾਈ ਨੂੰ ਉਠਾਇਆ ਕਿਉਂ ਕਰ ਤੁਸੀਂ ਮੈਨੂੰ ਬਾਹਰ ਜਾਂਦੇ ਨੂੰ ਕੱਟੋ ਕਰ ਦਿਓ ਇਹ ਬੋਲਦਾ ਇੱਕ ਮਿੰਟ ਪਲੀਜ਼ ਡਟ ਕਰ ਇੱਕ ਮਿੰਟ ਪਲੀਜ਼ ਅਰਜੀਤ ਸਿੰਘ ਗਰੇਵਾਲ ਅਰਜੀਤ ਸਿੰਘ ਗਰੇਵਾਲ ਇਹ ਡਟ ਗਰਗ ਤੇ ਨਿੱਜੀ ਹਮਲੇ ਹੋ ਰਹੇ ਆ ਭਾਰਦਵਾਜ ਸਾਹਿਬ ਤੇ ਸਵਾਲ ਉੱਠ ਰਹੇ ਹੈਗੇ ਆ ਸਵਾਲ ਇਹ ਹੈਗਾ ਭਾਰਤੀ ਜਨਤਾ ਪਾਰਟੀ ਦੀ ਜਦੋਂ ਵਿੱਚ ਜਦੋਂ ਦੀ ਕੇਂਦਰ ਵਿੱਚ ਸਰਕਾਰ ਆਈ ਹੈ ਧਰਮ ਦੇ ਨਾਂ 'ਤੇ ਗੱਲ ਹੋ ਰਹੀ ਹੈ ਗਊ ਦੇ ਨਾਂ 'ਤੇ ਗੱਲ ਹੋ ਰਹੀ ਹੈ ਰਾਸ਼ਟਰਗਾਂ ਦੇ ਨਾਂ 'ਤੇ ਗੱਲ ਹੋ ਰਹੀ ਹੈ ਅਸੀਂ ਵਿਕਾਸ ਦੇ ਏਜੰਡੇ ਨੂੰ ਪਾਸੇ ਕਿਉਂ ਰੱਖਤਾ ਮੰਦਰ ਮਸਜਿਦ ਦੇ ਵਿੱਚ ਕਿਉਂ ਤੁਸੀਂ ਮੁਲਕ ਨੂੰ ਉਲਝਾਇਆ ਹੋਇਆ ਗਰੇਵਾਲ ਸਾਹਿਬ ਇਸ ਤਰ੍ਹਾਂ ਜੋ ਗਊਆਂ ਦੀ ਗੱਲ ਕੀਤੀ ਹੈ ਜੋ ਲੋਕ ਗਲਤ ਕੰਮ ਕਰਦੇ ਸੀ ਉਹ ਸਭ ਤੋਂ ਜ਼ਿਆਦਾ ਕਾਰਵਾਈ ਪ੍ਰਧਾਨ ਮੰਤਰੀ ਜੀ ਨੇ ਖੁਦ ਕਿਹਾ ਉਹਨਾਂ ਦੇ ਖਿਲਾਫ਼ ਹੋਈ ਬੰਦੇ ਮਰੀ ਜਾਂਦੇ ਉਹਨਾਂ ਦਾ ਕੁਛ ਨਹੀਂ ਗਾ ਬੰਦੇ ਮਰੀ ਜਾਂਦੇ ਘੱਟ ਗਿਣਤੀ ਦੇ ਕਤਲ ਹੋ ਜਾਂਦੇ ਉਹਨਾਂ ਦਾ ਉਹਨਾਂ ਬਾਰੇ ਕੁਛ ਨਹੀਂ ਬੋਲਦੇ ਤੁਸੀਂ ਪਰਸੈਂਟ ਵਧੀਆ ਗਊ ਅਸੀਂ ਕਿੱਥੇ ਜਾ ਰਹੇ ਹਾਂ ਹੁਣ ਮੈਨੂੰ ਮੇਰੀ ਗੱਲ ਵੀ ਕਹਿ ਲੈਣ ਦਿਓ ਬੋਲੋ ਗਰੇਵਾਲ ਸਾਹਿਬ ਜਦੋਂ ਭਾਰਦਵਾਜ ਜੀ ਨੂੰ ਕਹਿੰਦੇ ਬੋਲਣ ਦਿਓ ਤਾਂ ਮੈਨੂੰ ਵੀ ਬੋਲਣ ਦਿਓ ਹਾਂ ਬੋਲੋ ਵੱਡੀ ਗੱਲ ਇਹ ਆ ਕਿ ਜਿਹੜਾ ਰਾਸ਼ਟਰੀ ਸਵੈਮ ਸੇਵਕ ਸੰਘ ਆ ਉਹ ਕੋਈ ਵੀ ਇੱਦਾਂ ਦੀ ਕਾਰਵਾਈ ਨਹੀਂ ਕਰਦਾ ਉਹ ਦੇਸ਼ ਭਗਤ ਜਮਾਤ ਆ ਉਹਨਾਂ ਦਾ ਆਪਣੀ ਦੇਸ਼ ਭਗਤੀ ਤੱਕ ਔਰ ਐਸੇ ਲੋਕ ਨਿਰਮਾਣ ਕਰਨੇ ਜਿਹੜੇ ਅਨੁਸ਼ਾਸਨ ਨੂੰ ਮੰਨਣ ਔਰ ਜਿਹੜੇ ਇੱਕ ਵਿਚਾਰਧਾਰਾ ਤੁਸੀਂ ਭਾਰਦਵਾਜ ਸਾਹਿਬ ਦੀ ਵਿਚਾਰਧਾਰਾ ਨਾਲੋਂ ਵੱਖਰੀ ਵਿਚਾਰਧਾਰਾ ਤੁਹਾਡੀ ਭਾਰਦਵਾਜ ਸਾਹਿਬ ਅੰਤਰਰਾਸ਼ਟਰੀ ਵਿਸ਼ਵ ਹਿੰਦੂ ਪਰਿਸ਼ਦ ਉਹਦੇ ਨਾਲ ਵੱਖਰੀ ਵਿਚਾਰਧਾਰਾ ਤੁਹਾਡੀ ਨਹੀਂ ਵੱਖਰੀ ਦਾ ਮਤਲਬ ਇਹ ਨਹੀਂ ਅਸੀਂ ਹਿੰਦੂਆਂ ਦੇ ਤੁਹਾਡੀ ਇੱਕੋ ਵਿਚਾਰਧਾਰਾ ਨਾ ਵਿਚਾਰਧਾਰਾ ਇੱਕੋ ਹੈ ਤੁਹਾਡੀ ਉਹ ਵੀ ਸਵੈਮ ਸੇਵਕ ਨੇ ਇੱਕੋ ਵਿਚਾਰਧਾਰਾ ਨਾ ਇੱਕੋ ਵਿਚਾਰਧਾਰਾ ਤੁਸੀਂ ਇਤਵਾਕ ਰੱਖਦੇ ਹੋ ਨਾ ਜੋ ਉਹਨਾਂ ਨੇ ਗੱਲਾਂ ਕਹੀਆਂ ਇਤਵਾਕ ਰੱਖਦੇ ਹੋ ਤੁਸੀਂ ਗੱਲ ਤਾਂ ਉਹ ਥੋੜੇ ਜੇ ਉਹਦੇ ਚ ਕਹਿ ਕਹਿ ਕੇ ਆ ਰਹੇ ਆ ਉਹ ਤਾਂ ਬੋਲਣ ਨਹੀਂ ਦੇ ਰਹੇ ਗਰੇਵਾਲ ਸਾਹਿਬ ਉਹ ਤਾਂ ਕਹਿੰਦਾ ਬਸ ਪ੍ਰੈਸ ਮਜੀਦ ਸੇ ਪ੍ਰੈਸ ਗੱਲਾਂ ਤਾਂ ਉਹਨਾਂ ਨੇ ਠੀਕ ਕਹੀਆਂ ਨੇ ਬੋਲਦਾ ਮੇਰਾ ਬੱਦਲ ਸੇ ਹੁਣ ਬਾਤ ਕਰ ਰਿਹਾ ਬੱਦਲ ਮੈਂ ਬੋਲਦਾ ਮੈਂ ਬੋਲਾਂਗਾ ਤੁਸੀਂ ਮੇਰਾ ਸਿਰ ਬੱਦਲ ਮੈਂ ਕਹਿੰਦਾ ਉਰੇ ਉਹ ਪਹਿਲੀ ਐਲਾਨ ਕਰਦਾ ਮੈਂ ਜਿਹੜੇ ਆਰਐਸਐਸ ਦੀ ਹਿੰਮਤ
लेकिन जदों दे ताकत आईयां ने राष्ट्रवाद की परिभाषा बदल दी है, जिहड़ी इन्हां दी गल करदा उह राष्ट्रवादी है, जिहड़ी इन्हां तों अलग हट के अपनी विचारधारा रखदा उह राष्ट्रद्रोही है, जबकि इन्ने सालों तों मुल्क इकट्ठा ही रहा हिंदू मुस्लिम सिख भाईचारा। मैं कहना है कि अज फिर 2019 जिन्हां नूं याद आ गया द्वारा जाके गुजरात मॉडल 15 साल सरकार रही है, जदों क्यों नहीं करिया, हुण क्यों कीता इन्हां ने? यह उही है राम मंदिर का मसला, लोगों ने फेल करता, लोगों ने एक्सेप्ट नहीं किया, यह नवा मसला। चलो बहुत धन्यवाद ਭਾਰਦਵ ਸਾਹਿਬ ਤੁਹਾਡਾ, ਡਾਕਟਰ ਗਰਗ ਤੁਹਾਡਾ, ਪ੍ਰਸਮਜੀਤ ਸਿੰਘ ਤੁਹਾਡਾ, ਹਰਜੀਤ ਸਿੰਘ ਗਰੇਵਾਲ ਤੁਹਾਡਾ, ਰਾਠੌਰ ਸਾਹਿਬ ਤੁਹਾਡਾ, ਸਾਰਿਆਂ ਦਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦਾ ਅਤੇ ਦਰਸ਼ਕਾਂ ਤੋਂ ਇੱਕ ਮਿੰਟ, ਗਰਗ ਸਾਹਿਬ ਕਿਸੇ ਦੀ ਵਿਚਾਰਧਾਰਾ ਨੂੰ ਕੋਈ ਨਹੀਂ ਰੋਕ ਸਕਦਾ ਗਾ। ਇਸ ਮੁਲਕ ਦਾ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਆਪਦੇ ਦੇ ਵਿਚਾਰ ਰੱਖਣ ਦੇ ਲਈ। ਹਜੇ ਵੀ ਵਿਚਾਰਧਾਰਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਿਚਾਰਧਾਰਾ ਦਾ ਜਿਹੜਾ ਪ੍ਰਵਾਹ ਉਹ ਚੱਲਦਾ ਰਹੇਗਾ। ਜੇ ਵਿਚਾਰਧਾਰਾ 'ਤੇ ਅੰਕੁਸ਼ ਲੱਗੇਗਾ, ਵਿਚਾਰਧਾਰਾ 'ਤੇ ਲਗਾਮ ਕੱਸੀ ਜਾਵੇਗੀ, ਨਕੇਲ ਕੱਸੀ ਜਾਵੇਗੀ, ਤਾਂ ਫਿਰ ਇਸ ਮੁਲਕ ਦੀ ਆਜ਼ਾਦੀ ਨੂੰ ਖਤਰਾ ਹੈਗਾ। ਕਿਉਂਕਿ ਅਸੀਂ ਵਾਰ ਵਾਰ ਗੱਲ ਕਰਦੇ ਹਾਂ ਆਜ਼ਾਦੀ ਲਈ ਇਹ ਸਭ ਕੁਛ ਹੋ ਰਿਹਾ, ਆਜ਼ਾਦੀ ਕਿਹਦੇ ਤੋਂ ਚਾਹੀਦੀ ਹੈਗੀ ਹੈ? ਜੈ ਹਿੰਦ ਜੈ ਭਾਰਤ ਕਰਨ ਨਾਲ ਰਾਸ਼ਟਰਵਾਦ ਨਹੀਂ ਆਉਣਾ ਗਾ, ਰਾਸ਼ਟਰਵਾਦ ਤਾਂ ਆਵੇਗਾ ਜੇ ਅਸੀਂ ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਮੁਹੱਈਆ ਕਰਾਵਾਂਗੇ, ਜੇ ਉਸ ਸਿੱਖਿਆ ਤੰਤਰ ਨੂੰ ਅਸੀਂ ਮਜ਼ਬੂਤ ਕਰਾਂਗੇ, ਇੱਕੋ ਜਿਹੀ ਸਿੱਖਿਆ ਦੇਵਾਂਗੇ ਤਾਂ ਮਜ਼ਬੂਤ ਹੋਵੇਗਾ। ਯੈਸ ਸਰ ਕਹਿਣ ਨਾਲ ਕੋਈ ਰਾਸ਼ਟਰਵਾਦ ਦਾ ਸੁਨੇਹਾ ਉਲਟ ਨਹੀਂ ਹੋ ਜਾਵੇਗਾ, ਅਤੇ ਜੈ ਹਿੰਦ ਜੈ ਭਾਰਤ ਕਹਿਣ ਨਾਲ ਕੋਈ ਰਾਸ਼ਟਰਵਾਦੀ ਨਹੀਂ ਬਣ ਜਾਵੇਗਾ। ਇਹ ਸਾਡੀਆਂ ਧਾਰਨਾਵਾਂ ਬਣੀਆਂ ਜਾ ਰਹੀਆਂ ਹੈਗੀਆਂ ਜਿਹੜੀਆਂ 2019 ਦੇ ਲਈ, ਉਹ ਸਿਆਸਤ ਨੂੰ ਸਮਝਣ ਦੀ ਜ਼ਰੂਰਤ ਹੈ ਕੀ ਹੈ। ਅਤੇ ਇਸ ਪ੍ਰੋਗਰਾਮ ਦੇ ਵਿੱਚ ਜੋ ਡਿਬੇਟ ਹੋਈ ਆ ਉਸ ਲਈ ਮੈਂ ਮਾਫ਼ੀ ਚਾਹੁੰਦਾ, ਕਿਉਂਕਿ ਉਹ ਡਿਬੇਟ ਉਸ ਪੱਧਰ ਦੀ ਨਹੀਂ ਹੋ ਸਕੇਗੀ ਜਿਹੜੇ ਪੱਧਰ ਦੀ ਅਸੀਂ ਚਾਹੁੰਦੇ ਸੀਗੇ। ਜੇ ਮੁਲਕ ਨੂੰ ਵੰਡਣ ਵਾਲੀਆਂ ਤਾਕਤਾਂ ਜਿਹੜੀਆਂ ਉਹ ਇੱਥੇ ਵਿਚਾਰ ਵਿੱਚ ਆ ਜਾਣਗੀਆਂ, ਤਾਂ ਫਿਰ ਸਵਾਲ ਬਹੁਤ ਉੱਠ ਖੜੇ ਹੋਣਗੇ 2019 ਵਿੱਚ। ਸ਼ਾਇਦ ਸਾਰੇ TV ਚੈਨਲਸ 'ਤੇ ਇਹੋ ਜਿਹੀ ਡਿਬੇਟ ਤੁਹਾਨੂੰ ਦੇਖਣ ਨੂੰ ਮਿਲੇਗੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਪਿੱਛੇ ਅਸਲੀ ਤੱਥ ਕਿਹੜੇ ਹੈਗੇ ਆ ਉਹ ਤੁਹਾਡੇ ਅੱਗੇ ਰੱਖੇ ਜਾਣ। ਅਤੇ ਨਵੇਂ ਸਾਲ ਦੀ ਮੁਬਾਰਕ ਤੁਹਾਨੂੰ ਮੈਂ ਨਹੀਂ ਦਿੱਤੀ ਸੀਗੀ, ਨਵੇਂ ਸਾਲ ਦੀ ਉਹਨਾਂ ਨੂੰ ਮੁਬਾਰਕ ਜਿਹੜੇ ਨਵਾਂ ਸਾਲ ਇਹਨੂੰ ਮੰਨਦੇ ਆ, ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਵੀ ਮੁਬਾਰਕ, ਕਿਉਂਕਿ ਜੇ ਉਹੋ ਜਿਹੀ ਵਿਚਾਰਧਾਰਾ ਰੱਖਦੇ ਆ ਫਿਰ ਸਾਡਾ ਮੁਲਕ ਸਾਂਝੀਵਾਲਤਾ ਦਾ ਪ੍ਰਤੀਕ ਨਹੀਂ ਹੈਗਾ। ਸੋਚਿਓ ਜ਼ਰੂਰ। ਬਹੁਤ ਧੰਨਵਾਦ।